Arm of the body. Arm of the body. Inkalab. Dosto, bhaiyo, behno, aaj sade kol pehla te aakhri mauka milya hai is sarkar nu badlan da, ek navi kranti nu lyaun da. Aam Aadmi Party da janam ek kranti de roop ch hoya, ek pehli kranti de vich assi desh nu azad karwaya siga, jo ki addhi adhuri azadi sanu mili hai. Us azadi nu assi pura karan layi sanu koi shahadat desh di lod nahi, sanu qurban hon di lod nahi. Ede layi sirf ikko ik kam hai ki sahi samjh ke अपनी वोट का सही इस्तेमाल करके सही ईमानदार सरकार लिया के एक सच्चे सुचे ईमानदार पढ़े लिखे उम्मीदवार कंवर सिंह संधू जी असी आम आदमी पार्टी की सरकार दे विच एक बहुत ही बड़ा अहुदेदार हो सकता बहुत बड़ा मिनिस्टर बनन गए उन्होंने कामयाब करिए वोट वोटा पा के कामयाब करिए वक्त थोड़ा इस करके नहीं बन रहा कि असी ज्यादा नहीं बोलना लेकिन थोड़ी यकीन दवाने है कि आम आदमी पार्टी सिर्फ करप्शन के खिलाफ बनी थी और यही एमएलए के बनी है और जो दिल्ली के काम हुए थे वो तुम देखे हैं और पंजाब पूरन राज है ये सानू बहुत मौका मिलेगा बस कम करके दिखावे अगे नहीं सानू थोड़े को वोटा मंगन आने की लोड़ नहीं पैनी तुम अपने आप वोटा पाओगे धन्यवाद जय हिंद आम आदमी पार्टी आम आदमी पार्टी जिंदाबाद जिंदाबाद ओ दोहे हाथ खड़े करया करो यारो आ मौका है क्रांति का 1947 वाला इतिहास अपना द्वारा दोहराया जा रहा तुसी दोहराना सो साडे विच पहुंचे ने जसविंदर सिंह रसूलपुर तो साडे मेहनती वर्कर ने सैणी माजरे तो बबला सोन परविंदर मनिंदर सिंह खरड़ साडे असिस्टेंट मैनेजर जी मैं एक होर छोटी जी गल साडे संधू साहब दे करूं मैडम संधू जी उचेचे तौर पर पहुंचे ने अपनी टीम नू लेके उन्होंने फरजंद तनवीर जी बलकरन जेड़ा के मोटे ना मोटा जोड़ के उन्होंने सेवा करता पिया ते उन्होंने होर भी परिवारक जिन्हें भी रिश्तेदार पहुंचे ने धन्यवाद आ जी आया तो साढ़े को पहुंचे ने जी हरबंस सिंह कैनेडा तो दर्शन सिंह महेंद्र सिंह झंडे माजरा तो साडा यूथ का वीर मनिंदर सिंह पहुंचे खिजराबाद तो राजा मानकपुर तो वीरों वो मुंडे आ जेडे डोर टू डोर करके अब तो चार चार साल लगे हुए ने सो इन्हों का तय दिलों धन्यवाद करते हाँ नवे ग्रह तो साडे कोल टीम पहुंची आ कांता मैम कुलवंत मैडम गुरदित सिंह बलदेव सिंह प्रितपाल सिंह तरलोचन सिंह सरोज भगवानगिरी जगतार सिंह नाडा विद टीम गुरदीप सिंह कैप्टन मनवीर सिंह रणजीत सिंह जी धन्यवाद है जी आओ जी प्रवीण जी धन्यवाद भाई जगदेव जी एक बड़िया महान लाइना ने कहते जिन्हों के कल्ले चलण के हौसले होंगे एक दिन उन्होंने पिछे काफले होंगे तो अज थोनू वेख के लगता है कि काफला दिनों दिन वाधा जा रहा है एक बार आपके नाते ही ताड़ी मार दो आपके मार दो लोगों तो बहुत ताड़िया मारती तड़के के ताड़िया ही मारी जाने बहुत बहुत मेहरबानी तुम बड़े टका के नाल बह के सुन रहे हो रोम रोम करजाई है थोड़ा रोम रोम तो भगवंत मान साडे दरम्यान पहुंचने वाले है पर उस तो पहला साडे दरम्यान कुछ ऐसा शख्सियत ने जिहड़ियां साडी पार्टी दे नाल हुण जुड़ियां ने पर वह भी उन्हां लोकां वांग काम कर रहे हैं जिहड़े कि पिछले चार साल तो काम कर रहे हैं साडे बुलारे साडे कोले बहुत है हरेक बुलारे नूं मैं बेनती करदा कि बाई जी दो मिनट सिर्फ जां तीन मिनट अपने भरा सारे अपना समागम है कोई रह ना जावे तो इस करके मैं बेनती करनी चाहुंदा साडे यूथ दे बुलारे ने स्टेजां तो तुसीं उन्हां नूं सुणिया होणा है जोरदार ताड़ियां दे नाल स्वागत करदा मैं जतिंदर राणा जी का जोरदार ताड़ियां दे नाल ते राणा जी बाई जी दो मिनट ही लियो बंदे बहुत अपने को आजो आए हुए सारे बजुर्गों मेरे वीरां मेरी मातावां प्यार भरी सत श्री अकाल ते संक्रांति बहुत बहुत बधाइयां ते गज के फतेह बुलाओ वाहेगुरु जी का खालसा वाहेगुरु जी की फतेह सारे बुलारे ने बड़ी चंगी गल्लां कीतियां मेरा वीर दिनेश चड्डा जी ने बहुत गल्लां कीतियां मैं दसना चाहांगा उन्होंने एक आरटीआई पाई सी कि जिहड़ा मजीठेगा बादल परिवार का एक साल का जिहड़ा खर्चा आया हैलीकॉप्टर का 50 करोड़ मेरे वीर ने पाई सी जी उजागर किया कपड़ा कि 50 करोड़ का खर्चा एक साल का सिर्फ हैलीकॉप्टर का मजीठिए का
आ फर्क देख लो मेरे वीरों, एक पासे जिमीदार 95 दे विच 5 रुपए गोभी बिकदे सी ते डीजल भी 5 रुपए सी ते 500 रुपए दा एक वधिया तो वधिया होटल दा कमरा मिल जांदा सी। अज 5 रुपए गोभी फेर मिलदी है पर डीजल तुहाडा 60 रुपए है, पर सुखबीर बादल दे होटल दे कमरे दा एक महीने दा एक दिन दा 5 लाख रुपए किराया है। फर्क देख लो मेरे वीरों किथे है, किथे इन्होंने सानू रोड़िया है। मैं धन पा गया उस बंदे दा बलबीर सिंह जी दा, भाई बलबीर दा जिन्हें अपने आप नू पंथ रतन कहाण वाले नू सरूपा पाण तो जवाब दिता सीगा जी। ए है जान दी जमीर, एक वारी ताली मार दो बंदे लई, ए है जान दी जमीर जिन्हें मना करता थोड़े दिन पहला एक बंदे ने जुत्ती मारी। यह है जंग की जमीन, वो कहते सत च बह के पंथ दियां गल्लां करते, इन्होंने पंथ का किता की है। याद रखी बादल, कौम भुली नहीं 84 नू, कौम भुली नहीं दिल्ली नू, ते कौम भुली नहीं बरगाड़ी नू, ते याद रखी बादल कौम भुलेगी नहीं तेरी गद्दारी नू। साडे कमल संधू जी देखो बड़ी किन्नी बड़ी शख्सियत ने, तुहानू थोड़ी जी गल समझाना चाहूंगा। पंजाब दा मैनीफेस्टो चोण मनोरथ पत्र केड़ा बंदा तैयार किया साडे विच बैठा जिन्हू इन्ना पता है भी कितने विकास की लोड़ है, बेरोजगारों नू केड़ी चीज की लोड़ है, जिमीदारों नू केड़ी चीज की लोड़ है, फैक्ट्रिया च केड़ी चीज की लोड़ है, बच्चों नू केड़ी चीज की लोड़ है। उस बंदे ने वो मैनीफेस्टो कमेटी का चेयरमैन, उसने मैनीफेस्टो लिखा चोण मनोरथ पत्र उलिखिया। देखो वो बंदा इस बारी सानू कैंडीडेट मिलया, इस बारी उन्होंने सौ खाधी कहते मैं आके खरड़ का भी मैनीफेस्टो बनाऊंगा। उन्होंने कहते इतने दिया दिक्कत जो भी है वो लिख के लियाओ, लोगों से मीटिंग करके ये भी पूछते हैं भी तुम मैनीफेस्टो लिखाओ सानू की दिक्कत ने, शायद भले मानसो थोड़े किसी एक सुझाव नाल पंजाब का भला हो जाए, वो दर्ज हो जाए पॉइंट, असी रोल मॉडल पेश करांगे खरड़ दे पंजाब दे विच की। एक खरड़ तो एक MLA उठा सी, उन्हें खरड़ दे काया कल्पी बदलती। सो मेरे बापू जी मेरी बेनती है इस वारी ऐतकी वोटा साढ़े ना ते पाके देख लो, एक पंजाब तुसी दिता सी, एक पंजाब साढ़े नाल बना के देखियो, एक पंजाब साढ़े नाल बना के देखियो, नवा सिरज के दवांगे पंजाब। सो जे कोई खमा खेमा होगी हुए ता मैं खेमा दा याचक है। वाहेगुरु जी का खालसा वाहेगुरु जी। जतेंद्र जी सदके जाइए। हाँ जी मैं बेनती करूंगा जी, जिमें बेनती करूंगा मैं जिमें दो टाण अज टुट चुके आतीए की तैयारी है भीरो, ये सिर्फ ते सिर्फ थोड़ा कठ अकाली कांग्रेसी शक्ति प्रदर्शन करते हो गए शराबा दे जोर से पैसों के जोर से, पर आम आदमी पार्टी अपना शक्ति प्रदर्शन कर रही है अपने ईमान के जोर से, अपनी शक्ति दिखा रही है। तो मैं बेनती करूंगा साडे विच मलकीत सिंह मीता फिरोजपुर तो उन्होंने वेलकम आ, वह इतने आन जरा संधु साहब उन्होंने स्वागत करेंगे जी अपना सकार पा के आम आदमी पार्टी का। मलकीत सिंह मीता जी फिरोजपुर तो, बाकी इन्हें मैं नाम बोल दिंदा मलकीत सिंह मीता जी आओ साढ़े को खरड़ तो पहुंचे ने, कुलदीप सिंह सिंधु हरनेक सिंह मावी मान सिंह जगतार सिंह ते इन्हों तो अलावा टीम करौली तो रवि कुमार दीपू कुमार सुरिंदर सिंह करम सिंह कमल हरीश कौशल गोल्डी प्रदीप गुरप्रीत रिंकू जिहड़ा कि सोशल मीडिया का इंचार्ज है साडा, सुरजीत सिंह मावी मरिंडा तो जिहड़े कि इंचार्ज ने, इन्हों तो अलावा मलकीत सिंह जी शूंक तो आए ने, मैं उन्होंने भी बेनती करूँगा नहीं दूजे मलकीत सिंह जी शूंक तो अपने साथियों समेत अज आम आदमी पार्टी ने समर्थन दिता भी ताड़िया मारो, ये अकाली दल का एक थम डिगया होर जिन्होंने अज विजय कुमार जी पैंतपुर तो रवि पैंतपुरी अपनी टीम नाल पहुंचे उन्हों का भी तह दिलो धन्यवाद है साढ़े विच पहुंचे ने। कल तुसीं अज अखबारां च पढ़ लिया होना है 4 MC 4 पिप्पल नवे ग्रौं दे कल कट्ठे
जिन्हां ने जमीर नू आवाज़ सुनते हुए सरदार मलकीत सिंह जी साढ़े बिच बैठे ने। मलकीत सिंह जी खड़े हो जाओ एक बारी, संधु साहब इन्हां दा भी स्वागत करियो जी। मलकीत सिंह जी नवा करो, संधु साहब जी स्वागत करियो जी। मलकीत सिंह एमसी जेड़े के व्यापार मंडल के प्रधान ने, इन्हां दे भरा गर्जा सिंह जी ने कल शमूलियत की, कुलदीप सिद्धू जी ने इनकलाब इनकलाब आम आदमी पार्टी आम आदमी पार्टी आम आदमी पार्टी। ओ भाई हाले तो नहीं रखी आ, देखियो जब तक लेंटर पैना क्या बनूगा इन्हों का। सो धन्यवाद है मलकीत जी ते इन्हां दे कुलदीप सिद्धू जी आ रहे। कुलदीप सिद्धू जी अपना इंतजार करते हैं, उन्होंने घरों बीबी कुलजिंदर कौर एम सी उन्होंने भी सानू बड़ा भरमे साथियों नाल समर्थन दिता, धन्यवाद है उन्हों का। आओ जी प्रवीण जी। धन्यवाद जगदेव जी। मैं बेनती करदा जिन्हें मेरे भरा खड़े है जे कितने कुर्सी दी दी ते पाल के बह जाओ मेरे भरा जिन्हें भी खड़े। तो हुण आपां स्टेज की कार्रवाई अगे नूं तोर गए, गल्लां तुहाडे नाल बहुत कर लिया। भाई दिनेश जी ने भाई राणे ने थोनू दस्या कि किवें जालम राज दे विच आपां खूंगल हो गए, लोकां दे पुत डिग्रियां करके लोको बैठे टैंकियां दे उत्ते ते बादल होरी फिरदे हैलीकाप्टर ते लाउणे पैणगे किहड़ा। पर हुण मैं बेनती करनी चाहुंदा भाई सुखदेव सिंह बड़ौली जी नूं कि दो मिनट लोगों के नाल गल्लां कर और दसन कि आम आदमी पार्टी दे विच शमूलियत करन दा की राज सी, की फर्क है। पार्टियां ही उह है, पार्टियां ही उह है। आ ओ लोको ओ बसां भेजदे आ, ओ शराबां वंडदे आ, ओ भुक्कियां वंडदे आ, लोग फिर भी कुर्सियां खाली। ओ असीं कल्ला सदा दिंदे आ, लोग खड़े है वेखो कि ना लोग खड़े आते ना ते ताड़ी मार दे थोड़ी जित है। भाई सुखदेव सिंह बड़ौली जी पीडीएफए दे प्रधान ने भाई सुखदेव सिंह बड़ौली जी। मैं खिमा दा याचक है, जे किसी दा सरनामा गलत जां छोटा रह गया होवे बच्चा थोड़ा दास समझ के माफ कर दियो भाई जी। मानयोग आम आदमी पार्टी दे चोण मैनीफेस्टो कमेटी दे चेयरमैन सरदार कमल सिंह जी संधु जिन्होंने पार्टी ने साडे हल्के तो कैंडीडेट ऐलान के साडा माण वधाया, आम आदमी पार्टी के वॉलंटियर साहबान जोड़े कि पिछले लंबे समय तो पार्टी खड़ी करने के लगातार योगदान पा रहे हैं। कुछ दिन पहला असी भी आम आदमी पार्टी ज्वाइन की, कांग्रेस की मदद करके भी देखी, अकालिया ने भी करके देखी, पर जड़ी लड़ाई है वो हुण बुरकियां दी नहीं, लड़ाई मुद्दियां दी है। पिछले समय दे विच चाहे अकाली ने चाहे कांग्रसी ने उन्हां ने वोटां मौके आके लोगों के अगे बुरकियां सुटियां ने, ते बाद विच किसी नूं बुरकी मिल गई किसी नूं नहीं मिल गई। पांच साल लोग उन्हां बुरकियां वल देखते रह जाने, पर इस बार एक तीजी तर आम आदमी पार्टी मोदियां दी लड़ाई लेके लोगों के आई है। उन्होंने लोगों नूं पुछया कि तुहाड़ियां की समस्यावां ने, उन्होंने की हल है। वो सारिया गल्लां पंजाब के कोने कोने दे विच जाके कमर संधु जी ने पिंड पिंड पहुँच के पिछले एक साल तो लगातार लगे हुए हैं, ये वो पार्टी तक पहुँचाइया। वो अज सारिया गल्लां पार्टी ने मैनीफेस्टो दे विच दर्ज कीतियां। उधर दूजे पासों कहा जाता आटे आटा दाल के कार्ड दिते जाणगे, काम की कोई नहीं गल करता। कैप्टन अमरिंदर सिंह कहता स्मार्टफोन नौगा नंबर से डायल करो। मैं उन्होंने सलाह दिना कि असी थानू स्मार्टफोन दिने लख दो लख रुपये वाला, तुम आम आदमी पार्टी जाओ सानू पा दो वोट। एक स्मार्टफोन के बदले लोगों खरीदना चाहते हैं, कोई नहीं गल करता नौकरी की, कोई नहीं गल करता रुजगार की, कोई नहीं गल करता लोगों खुदकुशियां की। असी मैं एक अपने मुद्दे की गल करूँगा क्योंकि संधु साहब सारिया गल्लां तुहानू दस देणगे। असी पार्टी ज्वाइन करन तो पहला डेयरी फार्मर असी पूरे पंजाब के
ਅਸੀਂ ਇਹਨਾਂ ਨਾਲ ਆਪਣਾ ਦੁੱਖ ਸਾਂਝਾ ਕੀਤਾ ਕਿ ਅਸੀਂ ਬੜੀ ਮੁਸੀਬਤ ਦੇ ਵਿੱਚ ਹੈ। ਲੋਕਾਂ ਨੇ ਵੱਡੇ ਵੱਡੇ ਡੇਅਰੀ ਲੋਨ ਲਿੱਤੇ ਹੈ, ਬਹੁਤ ਸਾਰੇ ਬੰਦ ਵੀ ਹੋ ਗਏ ਕਿ ਸਾਡਾ ਦੱਸੋ ਕੀ ਇਲਾਜ ਹੈ। ਜੇਕਰ ਪਾਰਟੀ ਦੀ ਸਰਕਾਰ ਆਉਂਦੀ ਹੈ ਅਸੀਂ ਪੂਰੇ ਪੰਜਾਬ ਲੈਵਲ 'ਤੇ ਜ਼ਿਲ੍ਹਾ ਲੈਵਲ 'ਤੇ ਤੁਹਾਡਾ ਸਮਰਥਨ ਕਰਾਂਗੇ। ਸੋ ਇਹਨਾਂ ਨੇ ਸਾਨੂੰ ਸਾਤੋਂ ਪੁੱਛਿਆ ਕਿ ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ। ਚਾਹੀਦੇ ਦੇ ਵਿੱਚ ਇਹ ਨਹੀਂ ਹੁੰਦਾ ਕਿ ਸਾਨੂੰ ਆਟਾ ਦਾਲ ਦੇ ਦਿਓ, ਸਾਨੂੰ ਫੀਡ ਦੇ ਦਿਓ, ਕਿੰਨੀ ਕੁ ਦੇਰ ਲੈ ਲਾਂਗੇ, ਕਿਉਂਕਿ ਗੱਲ ਮੁੱਦੇ ਦੀ ਹੈ। ਜੇ ਮੁੱਦੇ 'ਤੇ ਗੱਲ ਕਰਾਂਗੇ ਤਾਂ ਹੀ ਮਸਲਾ ਹੱਲ ਹੋਊਗਾ। ਹੁਣ ਅੱਜ ਕੁਹਾਲੋ ਚਾਹੇ ਅਕਾਲੀ ਦਲ ਵਾਲਿਆਂ ਤੋਂ, ਚਾਹੇ ਕੈਪਟਨ ਅਮਰਿੰਦਰ ਸਿੰਘ ਤੋਂ, ਉਹ ਕਹਿ ਦੂਗਾ 50-50 ਕੁਇੰਟਲ ਸਾਰਿਆਂ ਨੂੰ ਫੀਡ ਦੇ ਦਾਂਗੇ, ਸਵੇਰੇ ਆਜੂ ਮੈਨੀਫੈਸਟੋ ਦੇ ਵਿੱਚ, ਕਿਉਂਕਿ ਕਹਿ ਵੀ ਇਹੀ ਰਹੇ ਹਾਂ ਕਿ ਲਾਸਟ ਵਾਰੀ ਹੈ, ਇੱਕ ਵਾਰ ਜਿਤਾ ਦਿਓ, ਲਾਸਟ ਵਾਰੀ ਮੈਨੂੰ ਵੀ ਦੇ ਦਿਓ, ਮੇਰੇ 'ਤੇ ਜੋ ਮਰਜ਼ੀ ਬੁਲਾ ਲਿਓ, ਕਿਹੜੇ ਮੁੜ ਕੇ ਆਉਣਾ। ਨਾ ਲੋਕਾਂ ਨੂੰ ਜਵਾਬ ਦੇਈ ਹੈ। ਇੱਧਰ ਬਾਦਲ ਸਾਹਿਬ ਕਹੀ ਜਾਂਦੇ ਇੱਕ ਵਾਰ ਹੋਰ ਰਾਜ ਦੇ ਦਿਓ, 10 ਸਾਲ ਉਮਰ ਹੋਰ ਵਾਧੂਗੀ। ਬਾਦਲ ਸਾਹਿਬ ਤੁਹਾਡੀ ਤਾਂ ਵਾਧੂ ਉਮਰ, ਸਾਡਾ ਕੀ ਬਣੂ। ਸੋ ਤਲੇ ਮਿਣਤਾਂ ਦੇ ਨਾਲ ਲੋਕਾਂ ਨੂੰ ਭਰਮਾ ਕੇ ਵੋਟਾਂ ਦਾ ਚੱਕਰ ਹੈ। ਸੋ ਅਸੀਂ ਆਪਣਾ ਮੁੱਦਾ ਇਹਨਾਂ ਅੱਗੋਂ ਪੇਸ਼ ਕੀਤਾ, ਇਹਨਾਂ ਨੇ ਸਾਰੀ ਘੋਖ ਪੜਤਾਲ ਕਰਨ ਤੋਂ, ਸੰਧੂ ਸਾਹਿਬ ਨੇ ਸਾਨੂੰ ਇੱਕ ਦੱਸਿਆ ਕਿ ਅਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ 25,000 ਨਵੇਂ ਡੇਅਰੀ ਫਾਰਮ ਖੋਲ੍ਹਾਂਗੇ। ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲ ਸਕਦਾ ਉਹਨਾਂ ਨੂੰ, ਉਹਨਾਂ ਡੇਅਰੀ ਫਾਰਮਰਾਂ ਨੂੰ ਬਿਨਾਂ ਵਿਆਜ ਤੋਂ ਲੋਨ ਦਿੱਤਾ ਜਾਊਗਾ, ਕਿਉਂਕਿ ਸਾਰੇ ਬਹੁਤਾ ਪੜ੍ਹ ਨਹੀਂ ਸਕਦੇ, ਕਿਸਾਨੀ ਦਾ ਬਦਲ ਇਹ ਹੈ। ਸੋ 25,000 ਫਾਰਮ, ਕੇਜਰੀਵਾਲ ਸਾਹਿਬ ਸਾਡਾ ਇੱਕ ਸ਼ੋਅ ਹੁੰਦਾ ਜਗਰਾਉਂ ਦੇ ਵਿੱਚ, ਉੱਥੇ ਆਏ ਸੀ, ਸਾਡਾ ਮੇਲਾ, ਸਾਡਾ ਸ਼ੋਅ ਦੇਖ ਕੇ ਫਾਰਮਰਾਂ ਦਾ, ਉਹਨਾਂ ਨੇ ਸਾਨੂੰ ਪੁੱਛਿਆ ਕਿ ਤੁਸੀਂ ਕੀ ਮੈਨੀਫੈਸਟੋ ਦੇ ਵਿੱਚ ਪਾਇਆ ਸੀ, ਕਿਹਾ 25,000 ਡੇਅਰੀ ਫਾਰਮ। ਉਹ ਕਹਿੰਦੇ 25,000 ਨੇ, ਇੱਥੇ 1,00,000 ਡੇਅਰੀ ਫਾਰਮ ਵੀ ਖੋਲ੍ਹਿਆ ਜਾ ਸਕਦਾ ਪੰਜਾਬ ਦੇ ਵਿੱਚ। ਸੋ ਸਾਡੀ ਇੱਕ ਹਲਕੇ ਦੀ ਮੰਗ ਵੀ ਹੈ, ਮੈਂ ਸੰਧੂ ਸਾਹਿਬ ਨੂੰ ਧਿਆਨ ਵਿੱਚ ਲਿਆਉਂਦਾ ਕਿ ਵੱਧ ਰਹੇ ਖਰਚਿਆਂ ਨੇ ਸਾਡਾ, ਚਾਹੇ ਕੋਈ ਵੀ ਤਬਕਾ, ਉਹਦਾ ਦਮ ਕੱਢਤਾ। ਵਿਸ਼ੇਸ਼ ਤੌਰ 'ਤੇ ਜਿਹੜੇ ਵਾਧੂ ਵਿਹਾਰ, ਵਾਧੂ ਖਰਚੇ ਅਸੀਂ ਪਰਿਵਾਰਕ ਪ੍ਰੋਗਰਾਮਾਂ ਦੇ ਵਿੱਚ ਕਰਨ ਲੱਗੇ, ਉਹਦੇ ਲਈ ਅਸੀਂ ਉਪਰਾਲਾ ਵੀ ਕੀਤਾ ਪਿਛਲੇ ਸਮੇਂ ਦੌਰਾਨ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਉਹ ਖਰਚਿਆਂ ਨੂੰ ਘਟਾਉਣ ਦੇ ਲਈ ਲੋਕਾਂ ਨੂੰ ਕਿਹਾ, ਪਰ ਇੱਕ ਸਭ ਤੋਂ ਵੱਡਾ ਖਰਚਾ ਵਿਆਹਾਂ ਦਾ ਰਹਿ ਗਿਆ ਕਿ ਵਿਆਹਾਂ ਨੇ ਸਾਡੇ ਲੋਕਾਂ ਦਾ, ਪੈਲਸਾਂ ਨੇ ਲੱਕ ਤੋੜਤਾ। ਅਸੀਂ ਰੀਸੋ ਰੀਸੀ ਉਹਨਾਂ ਪੈਲਸਾਂ ਦੇ ਵਿੱਚ ਘੜੀਸੋ ਘੜੀਸ ਜਾ ਰਹੇ ਹਾਂ। ਜੇ ਕਿਤੇ ਹੋ ਸਕੇ ਤਾਂ ਕੋਈ ਆਬਾਦੀ ਦੇ ਆਧਾਰ 'ਤੇ ਸਰਕਾਰ ਵੱਲੋਂ ਕਮਿਊਨਿਟੀ ਸੈਂਟਰ ਬਣਾ ਦਿੱਤੇ ਜਾਣ ਕਿ ਅਸੀਂ ਉਹ ਕਿਰਾਏ ਤੋਂ ਬਚ ਸਕੀਏ। ਜੇ ਸਰਕਾਰ ਕਰ ਸਕਦੀ ਹੈ ਆਬਾਦੀ ਦੇ ਆਧਾਰ 'ਤੇ, ਚਾਹੇ ਪਿੰਡ ਕਈ ਜਗ੍ਹਾ ਛੋਟੇ ਵੀ ਨੇ, ਮੈਂ ਆਬਾਦੀ ਦੀ ਗੱਲ ਤਾਂ ਕਰਦਾ, ਤਾਂ ਜੋ ਅਸੀਂ ਇਹ ਬਹੁਤ ਵੱਡੇ ਵੱਡੇ ਖਰਚੇ 15-15, 20-20 ਲੱਖ ਦੇ ਸਾਨੂੰ ਦੇਖੋ ਦੇਖੀ ਕਰਨੇ ਪੈਂਦੇ, ਸਾਡਾ ਉਹਨਾਂ ਤੋਂ ਛੁਟਕਾਰਾ ਹੋ ਸਕਦਾ। ਸੋ ਕੋਈ ਗੱਲ ਗਲਤ ਕਹੀ ਹੋਵੇ ਤਾਂ ਮਾਫ਼ੀ ਚਾਹੁੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਰਪੰਚ ਸਾਹਿਬ। ਇੱਕ ਦੰਗਲ ਫਿਲਮ ਆਈ ਹੈ ਹੁਣੇ, ਜੇ ਤੋੜ ਦਿਓ। ਉਹ ਫਿਲਮ ਨੇ ਕਮਾਈ ਬਹੁਤ ਕੀਤੀ ਹੈ, ਅਤੇ ਮਾਣ ਦੀ ਗੱਲ ਹੈ ਕਿ ਤੁਹਾਡੇ ਇਲਾਕੇ ਦਾ ਇੱਕ ਬੰਦਾ ਉਸ ਫਿਲਮ ਨਾਲ ਜੁੜਿਆ ਹੋਇਆ, ਤੁਹਾਡੇ ਹਲਕੇ ਦਾ ਇੱਕ ਬੰਦਾ ਉਸ ਫਿਲਮ ਨਾਲ ਜੁੜਿਆ ਹੋਇਆ, ਤੁਹਾਡੇ ਪਿੰਡਾਂ ਦਾ ਰਹਿਣ ਵਾਲਾ, ਉਹ ਟੀਮ ਦਾ ਹਿੱਸਾ, ਇਸ ਵੇਲੇ ਉਹ ਆਪਣੀ ਸਟੇਜ 'ਤੇ ਮੌਜੂਦ ਹੈ। ਜ਼ੋਰਦਾਰ ਤਾੜੀਆਂ ਦੇ ਨਾਲ ਬਾਈ ਬਿੱਟੂ ਬਾਜ, ਬਿੱਟੂ ਬਾਜਵਾ ਜੀ ਉਸ ਟੀਮ ਦਾ ਹਿੱਸਾ ਨੇ। ਜ਼ੋਰਦਾਰ ਤਾੜੀਆਂ ਨਾਲ ਬਾਈ ਦੀ ਹੌਸਲਾ ਅਫਜਾਈ ਕਰੀਏ, ਵੇਖੋ ਹਲਕੇ ਦਾ, ਇਲਾਕੇ ਦਾ ਕਿੱਡਾ ਨਾਂ ਰੋਸ਼ਨ ਕੀਤਾ। ਸੋ ਇਹ ਜੇ ਨੌਜਵਾਨ ਮੁੰਡੇ ਜਦੋਂ ਆਪਣੇ ਪਿੰਡਾਂ ਦਾ, ਆਪਣੇ ਹਲਕੇ ਦਾ ਨਾਂ ਰੋਸ਼ਨ ਕਰਨਗੇ ਤਾਂ ਆਪਣੇ ਲਈ ਕਿੱਡੇ ਮਾਣ ਦੀ ਗੱਲ ਹੈ। ਸੋ ਬੁਲਾਰੇ ਬਹੁਤ ਨੇ, ਪਰ ਮੈਂ ਇੱਕ ਵਾਰੀ ਉਹਨਾਂ ਲੋਕਾਂ ਦੇ ਨਾਂ ਬੁਲਵਾਉਣਾ ਚਾਹੁੰਦਾ ਬਾਈ ਜਗਦੇਵ ਤੋਂ, ਜਿਹੜੇ ਸਾਡੇ ਨਾਲ ਲਗਾਤਾਰ ਪਹੁੰਚ ਰਹੇ ਆ, ਔਰ ਬੜੇ ਮਾਣ ਅਤੇ ਫਖਰ ਨਾਲ ਮੈਂ ਕਹਿ ਸਕਦਾ ਕਿ ਹਾਲੇ ਵੀ ਕਾਫਲੇ ਤੁਰੇ ਹੋਏ ਆ, ਹਾਲੇ ਵੀ ਕਾਫਲੇ ਆ ਰਹੇ ਆ। ਬਾਈ ਜਗਦੇਵ ਜੀ ਸਾਡੇ ਕੋਲ ਪਹੁੰਚੇ ਨੇ ਜੀ, ਜਸਵਿੰਦਰ ਰਸੂਲਪੁਰ, ਮੈਂ ਨਾਮ ਪਹਿਲਾਂ ਵੀ ਬੋਲ ਚੁੱਕਿਆ, ਸੈਣੀ ਮਾਜਰੇ ਤੋਂ ਟੀਮ ਆਈ ਆ, ਬਬਲਾ ਸੋਹਣ ਅਤੇ ਸਾਡੇ ਲੰਬੜਦਾਰ ਜੀ ਪਰਮਿੰਦਰ ਜੀ, ਧੰਨਵਾਦ ਆ ਉਹਨਾਂ ਦਾ। ਚੰਦਪੁਰ ਤੋਂ ਜਿਹੜੇ ਕਿ ਯੂਥ ਦੀ ਟੀਮ ਆਈ ਆ, ਸ਼ੁਭਮ, ਸੁਹਾਸ, ਜਗਤਾਰ, ਰਵੀ ਅਤੇ ਉਹਨਾਂ ਦੇ ਨਾਲ ਬਾਕੀ, ਹਰਵੰਤ ਨੀਟੂ ਸਿਆਲਵੇ ਤੋਂ, ਦੇਸ਼ ਰਾਜ ਮਾਜਰੀ ਤੋਂ, ਵਰਿੰਦਰ ਭਗਤ ਮਾਜਰਾ, ਹਰਮੇਲ ਭਗਤ ਮਾਜਰਾ, ਸੋਨੂ, ਦਲਜੀਤ, ਸੁੱਖਾ, ਕਰਤਾਰ ਸਿੰਘ, ਨੋਨੂ, ਗੁਰਜਿੰਦਰ, ਇਹ ਜਿਹੜਾ ਗੁਰਜਿੰਦਰ ਮਿੱਤਰ ਆਪਣਾ ਇਹ ਨਨੇੜੀਆ ਤੋਂ ਆਪਣੀ ਟੀਮ ਸਮੇਤ ਪਹੁੰਚਿਆ। ਇਸ ਤੋਂ ਇਲਾਵਾ ਲਓ ਜੀ, ਹੁਣ ਪੰਜਵਾਂ ਥੰਮਟ ਹੈਗਾ, ਪੰਜਵਾਂ ਨਾਲ ਦੀ ਨਾਲ ਸਾਡੇ ਕੋਲ ਸਮਰਥਨ ਆ ਰਹੇ ਆ, ਨਾਲ ਦੀ ਨਾਲ ਨਾਮ ਆ ਰਹੇ ਆ। ਸਾਡਾ ਇੱਕ ਯੂਥ ਦਾ ਲੀਡਰ ਰਵੀ, ਜਿਹੜਾ ਕਿ ਆਹ ਗਿਲਕੋ ਵੈਲੀ ਵਾਲਾ ਖੜਾ, ਉਹਦਾ ਸਾਥ ਛੱਡ ਗਿਆ ਅਤੇ ਸਾਨੂੰ ਸਮਰਥਨ ਦੇਣ ਆਪਣੇ ਸਾਥੀਆਂ ਸਮੇਤ ਆ ਗਿਆ ਜੀ। ਦੇਖੋ ਆਮ ਆਦਮੀ ਪਾਰਟੀ, ਸਤਿ ਸ਼੍ਰੀ ਅਕਾਲ,
ਸੋ ਵੀਰੋ ਇਹ ਸਮਰਥਨ ਮਿਲਦੇ ਰਹਿਣਗੇ ਰਵੀ ਤਿਊੜ, ਰਜ਼ਾਕ ਮੁੱਲਾਪੁਰ, ਸੁੱਖਾ ਤੀੜਾ, ਕਾਕੀ ਸੁਰਿੰਦਰ, ਮਨਿੰਦਰ, ਸੁੱਖਾ ਬਾਂਸੇਪੁਰ, ਦੀਪ ਬਾਈ ਤੀੜਾ, ਤੋਤਾ ਬਾਈ ਅਤੇ ਹੈਪੀ, ਗਿੰਦੀ ਰਾਣੀ ਮਾਜਰਾ, ਸਨੀ, ਇੱਕ ਸਾਡਾ ਬਹੁਤ ਹੀ ਦੇਖੋ ਜਿਹੜਾ ਜਜ਼ਬਾ ਨਾ ਜਜ਼ਬਾ ਇਹਨੂੰ ਨਹੀਂ ਕੋਈ ਰੋਕ ਸਕਦਾ, ਇਹਨੂੰ ਕੋਈ ਪ੍ਰਕਾਸ਼ ਸਿੰਘ ਬਾਦਲ ਨਹੀਂ ਰੋਕ ਸਕਦਾ, ਉਹਦੀ ਜ਼ੁਰਤ ਕਿਆ। ਜਿਹੜਾ ਇੱਕ ਸਾਡਾ ਮੈਂ ਇਹ ਕਹੂੰਗਾ ਹੈਂਡੀਕੈਪ ਦਾ ਇੱਕ ਸਾਡਾ ਯੂਥ ਦਾ ਵਲੰਟੀਅਰ ਔਰ 4 ਸਾਲਾਂ ਤੋਂ ਟੀਮ ਨਾਲ ਜੁੜਿਆ ਹੋਇਆ ਸੁਰਜੀਤ ਸਿੰਘ ਸੈਣੀ ਮਾਜਰਾ, ਘੱਟੋ ਘੱਟ ਆਪਣੇ ਨਾਲ 20 ਬੰਦੇ ਲੈ ਕੇ ਆਏ ਨੇ ਜੀ ਲੱਤਨ, ਜਿੰਦਾਬਾਦ ਜਿੰਦਾਬਾਦ। ਸਾਡੇ ਕੋਲ ਪਹੁੰਚੇ ਨੇ ਜੀ ਸੁਰਜੀਤ ਮਸਤਗੜ, ਨਿਰਦੋਸ਼ ਰਾਣਾ, ਸੋਨੂ ਰਾਣਾ ਤੇ ਗੁਰਦੀਪ ਤੋਂ ਚਟੋਲੀ ਜੀ, ਆਓ ਜੀ ਪ੍ਰਵੀਨ ਜੀ। ਧੰਨਵਾਦ ਜਗਦੇਵ ਜੀ। ਔਰ ਹੁਣ ਮੈਂ ਮੌਕਾ ਦੇਣਾ ਚਾਹੁੰਦਾ ਉਸ ਨੌਜਵਾਨ ਨੂੰ ਜਿਹੜਾ ਨੌਜਵਾਨ ਆਮ ਆਦਮੀ ਪਾਰਟੀ ਖਾਤਰ ਦਿਨ ਰਾਤ ਮਿਹਨਤ ਕਰ ਰਿਹਾ, ਦਿਨ ਰਾਤ ਤੁਹਾਨੂੰ ਸੱਦੇ ਦਿੰਦਾ, ਚਲੋ ਬਾਈ ਫਲਾਨਿਆਂ ਫਲਾਨੀ ਰੈਲੀ 'ਤੇ ਚੱਲ ਗਏ, ਚੱਲ ਬਾਈ ਫਲਾਨਿਆਂ ਡੋਰ ਟੂ ਡੋਰ ਕਰੀਏ, ਚੱਲ ਬਾਈ ਫਲਾਨਿਆਂ ਪ੍ਰੋਜੈਕਟਰ ਲਾਈਏ, ਬਹੁਤ ਮਿਹਨਤ ਕਰਦਾ ਉਹ ਨੌਜਵਾਨ। ਵੈਸੇ ਤਾਂ ਸਾਰੇ ਹੀ ਮਿਹਨਤ ਕਰਦੇ ਪਰ ਨਿੱਕੇ ਸੱਦੇ 'ਤੇ ਵੀ ਉਹਨੂੰ ਫੋਨ ਮਿਸ ਕਾਲ ਮਾਰ ਦਈਏ ਅਤੇ ਉਹਦੀ ਆਉਂਦਾ ਖਰੜ ਭੱਜ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੀਏ ਬਾਈ ਦੀਪੂ ਦਾ, ਯੂਥ ਦਾ ਮੁੰਡਾ ਪ੍ਰਧਾਨ ਹੈ, ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰੂਗਾ, ਸਿਰਫ ਦੋ। ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਆਪਾਂ ਵਾਹਿਗੁਰੂ ਜੀ ਫਤਿਹ ਬੁਲਾਉਂਗੇ। ਜੋ ਬੋਲੇ ਸੋ ਨਿਹਾਲ। ਦੋਸਤੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਸਾਰੇ ਇੱਕ ਆਮ ਲੋਕ ਹੈ, ਜੋ ਆਮ ਆਦਮੀ ਪਾਰਟੀ ਹੈ ਇਹ ਆਪਣੇ ਆਮ ਲੋਕਾਂ ਦੀ ਹੀ ਖੜੀ ਕੀਤੀ ਹੋਈ ਪਾਰਟੀ ਹੈ। ਜੋ ਲੋਕ ਬੇਰੁਜ਼ਗਾਰ ਹੈ ਉਹਨਾਂ ਨੂੰ ਰੁਜ਼ਗਾਰ ਦੇਣ ਲਈ, ਦੋਸਤੋ ਕੁਦਰਤ ਨੇ ਸਾਨੂੰ ਇਹ ਇੱਕ ਮੌਕਾ ਬਖਸ਼ਿਆ ਹੈ ਸਾਰੀ ਗੰਦਗੀ ਸਾਫ਼ ਕਰਨੇ ਦਾ। ਮੈਂ ਬਸ ਇਹੀ ਕਹਿਣਾ ਚਾਹੁੰਦਾ ਦੋਸਤੋ, ਇਸ ਟਾਈਮ ਨੂੰ ਅਸੀਂ ਗਵਾ ਨਾ ਦਈਏ ਤਾਂ ਕਿ ਸਾਨੂੰ ਬਾਅਦ 'ਚ ਪਛਤਾਉਣਾ ਪਵੇ। ਸਾਡੇ ਕਵਰ ਸੰਧੂ ਜੀ ਬਹੁਤ ਹੀ ਇਮਾਨਦਾਰ ਹੈ, ਮੇਰੇ ਕੋਲ ਕੋਈ ਸ਼ਬਦ ਨਹੀਂ ਇਹਨਾਂ ਬਾਰੇ ਕਹਿਣ ਨੂੰ, ਇਹ ਉਹ ਹਸਤੀ ਹੈ, ਇਹਨਾਂ ਨੇ ਸਭ ਕੁਛ ਸਾਰੀ ਸਿਚੁਏਸ਼ਨ ਦੇਖਦੇ ਹੋਏ ਮੈਨੀਫੈਸਟੋ ਰਿਲੀਜ਼ ਕੀਤਾ। ਬਸ ਮੈਂ ਇਹੀ ਕਹਿਣਾ ਚਾਹੁੰਦਾ ਸੰਧੂ ਸਾਹਿਬ, ਅਸੀਂ ਸਾਰੇ ਤੁਹਾਨੂੰ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਤੁਹਾਡੀ ਬਾਹ ਫੜ ਚੁੱਕੇ ਹੈ, ਹੁਣ ਇਹ ਬਾਹ ਅਸੀਂ ਉਦੋਂ ਹੀ ਛੱਡਾਂਗੇ ਜਦੋਂ ਤੁਹਾਨੂੰ ਪਾਰ ਕਰਾਂਗੇ। ਬਸ ਹੁਣ ਮੈਂ ਨਾਰਾ ਲਾਵਾਂਗਾ ਆਮ ਆਦਮੀ ਪਾਰਟੀ ਦੇ ਦੋਸਤੋ ਸਭ ਦੇ ਪਿੱਛੇ, ਜਿਹੜਾ ਮੇਰੇ ਵੀਰ ਖੜੇ ਆ ਸਭ ਤੋਂ ਉੱਚੀ ਆਵਾਜ਼ 'ਚ, ਤਾਂ ਕਿ ਸਭ ਨੂੰ ਪਤਾ ਲੱਗ ਜਾਵੇ ਕਿ ਜਨਤਾ ਸਾਡੇ ਭਾਈ ਵੀਰ ਸਾਰੇ ਜਾਗ ਚੁੱਕੇ ਹੈ। ਆਮ ਆਦਮੀ ਪਾਰਟੀ ਸਵਾਲ ਹੈ ਦੋਸਤੋ, ਮੈਂ ਬਿਨਾਂ ਬੈਗ ਤੇ ਬੋਲੂੰਗਾ, ਪਿੱਛੇ ਤੱਕ ਆਉਂਦੀ ਆਵਾਜ਼, ਤੁਸੀਂ ਦੇਖਿਆ ਵਾ ਪੂਰੀ ਪਛਾਣ। ਆਮ ਆਦਮੀ ਪਾਰਟੀ ਜ਼ਿੰਦਾਬਾਦ, ਆਮ ਆਦਮੀ ਪਾਰਟੀ ਜ਼ਿੰਦਾਬਾਦ, ਜ਼ਿੰਦਾਬਾਦ, ਬਹੁਤ ਆਮ ਆਦਮੀ ਪਾਰਟੀ ਜ਼ਿੰਦਾਬਾਦ, ਸੰਧੂ ਜੀ ਜ਼ਿੰਦਾਬਾਦ। ਬਸ ਇਹੀ ਸ਼ਬਦਾਂ ਨਾਲ ਦੋਸਤੋ ਮੈਂ ਥੋੜਾ ਸਾ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਲਾਸਟ ਅਸੀਂ ਗੁਰੂ ਸਾਹਿਬ ਦੇ ਕਿਨਾਰਾ ਲਾਵਾਂਗੇ। ਜੋ ਬੋਲੇ ਸੋ ਨਿਹਾਲ, ਸ੍ਰੀ ਅਕਾਲ। ਧੰਨਵਾਦ ਬਾਈ ਦੀਪੂ, 2 ਮਿੰਟਾਂ 'ਚ ਹੀ ਕਮਾਲ ਕਰ ਗਿਆ, ਧੰਨਵਾਦ ਬਾਈ ਬਹੁਤ ਬਹੁਤ। ਸੋ ਦੋਸਤੋ ਅਸੀਂ ਖਾਸ ਤੌਰ 'ਤੇ ਧੰਨਵਾਦੀ ਹਾਂ ਮੁੱਲਾਂਪੁਰ ਵਾਲਿਆਂ ਦੇ, ਪਹਿਲਾਂ ਥਾਂ ਦਿੱਤੀ ਫਿਰ ਸਹਿਯੋਗ ਦਿੱਤਾ, ਜ਼ੋਰਦਾਰ ਤਾੜੀਆਂ ਮਾਰਦੇ ਮੁੱਲਾਂਪੁਰ ਵਾਲਿਆਂ ਤੋਂ। ਇੱਕ ਸੱਦੇ 'ਤੇ ਥਾਂ ਦਿੱਤੀ ਅਤੇ ਨਾਲੇ ਪਿਆਰ ਦਿੱਤਾ ਅਤੇ ਨਾਲੇ ਕੱਥ ਦਿੱਤਾ, ਵਾਹ ਮੁੱਲਾਂਪੁਰ ਵਾਲਿਓ, ਦੇਣ ਨਹੀਂ ਦੇ ਸਕਦੇ ਤੁਹਾਡਾ, ਉਹਨਾਂ ਸਾਰੇ ਲੋਕਾਂ ਦਾ ਰੋਮ ਰੋਮ ਕਰਜ਼ਾਈ ਹੈ ਸਾਡਾ ਆਮ ਆਦਮੀ ਪਾਰਟੀ ਦਾ ਕਮਰ ਸੰਧੂ ਸਾਹਿਬ, ਉਹਨਾਂ ਸਾਰੇ ਲੋਕਾਂ ਦੇ ਰੋਮ ਰੋਮ ਕਰਜ਼ਾਈ ਹੈ ਜਿਹੜੇ ਲੋਕ ਆਪਣੇ ਟਾਈਮ ਤੋਂ ਟਾਈਮ ਕੱਢ ਕੇ ਸਾਡੇ ਨਿੱਕੇ ਸੱਦੇ 'ਤੇ ਇੱਥੇ ਆਏ। ਇੱਕ ਵਾਰ ਤਾੜੀਆਂ ਮਾਰ ਦਿਓ ਪੁਲਿਸ ਵਾਲੇ ਵੀਰਾਂ ਵਾਸਤੇ, ਤੜਕੇ 'ਤੇ ਖੜੇ ਆ ਵਿਚਾਰੇ, ਬੁਲਾ ਰਹੇ ਹਾਂ ਉੱਥੇ ਤਾਂ ਤਾੜੀਆਂ ਮਾਰ ਹੀ ਜਾਂਦੇ ਹਾਂ, ਭੈਣਾਂ ਵੀ ਹੈ ਇਹਨਾਂ ਦੇ ਵਿੱਚ, ਵੀਰ ਵੀ ਹੈ ਅਤੇ ਪੁਲਿਸ ਵਾਲਿਓ। ਬਾਈਓ ਤੁਹਾਨੂੰ ਇਹ ਯਕੀਨ ਦਿਵਾਉਣੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਲੈਣ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜਾ ਹੁਣ ਲੋਕ ਤੁਹਾਡੇ ਤੋਂ ਪਾਸੇ ਹੋਏ ਖੜੇ ਆ, ਤੁਸੀਂ ਲੋਕਾਂ ਨਾਲੋਂ ਪਾਸੇ ਹੈ, ਤੁਹਾਨੂੰ ਆਏ ਮਿਲਾ ਦਾਂਗੇ, ਆਏ ਰਿਸ਼ਤਾ ਕਾਇਮ ਕਰ ਦਾਂਗੇ ਤੁਹਾਡਾ ਕਾਨੂੰਨ ਦੇ ਨਾਲ, ਲੋਕਾਂ ਦਾ ਕਾਨੂੰਨ ਦੇ ਨਾਲ ਰਿਸ਼ਤਾ ਕਾਇਮ ਕਰ ਦਾਂਗੇ, ਭਰੋਸੇਯੋਗਤਾ ਕਾਇਮ ਕਰ ਦਾਂਗੇ। ਜ਼ੋਰਦਾਰ ਤਾੜੀਆਂ ਮਾਰਦੇ ਬਹੁਤ ਸਾਰੇ ਬਸ। ਪਰ ਜਦੋਂ ਬਾਈ ਅਸੀਂ ਧਰਨੇ ਦਿੱਤੇ ਡੰਡੇ ਨਾ ਮਾਰੇ ਮੇਰੇ ਕੋਲ, ਇੰਨਾ ਕੁ ਖਿਆਲ ਰੱਖਿਓ, ਹੁਣ ਵੇਖ ਲਓ ਵਾਅਦਾ ਕੀਤਾ ਪੱਲਣਪੁਰ ਫੇਰ ਜਾਣਾ ਸੀ, ਬਾਦਲਾਂ ਦਾ ਹੋਟਲ ਫੇਰ ਘੇਰਨਾ ਤੇ ਉੱਥੇ ਲਿਆਈ ਰੱਖ ਲਿਆ, ਉੱਥੇ
ਯਾਦ ਰੱਖ ਲਓ ਵੀ ਆ ਮੁੰਡੇ ਨੇ ਉਹਦੇ ਧਨਵਾਦ ਕਰਾਇਆ ਸੀ। ਵੇਖੋ ਕਿਤੇ ਰਿਸ਼ਤਾ ਬਣਨ ਤੋਂ ਪਹਿਲਾਂ ਹੀ ਟੁੱਟ ਗਏ। ਬਹੁਤ ਬਹੁਤ ਧੰਨਵਾਦ। ਜਾਵਾਂਗੇ ਪੱਲਣਪੁਰ ਵੀ ਲੋਕਾਂ ਨੂੰ ਲੈ ਕੇ, ਬਾਦਲਾ ਤੇਰੇ ਹੋਟਲ ਦੀਆਂ ਚਿੰਗਾਠਾਂ ਲਾ ਦਿਆਂਗੇ, ਵੇਖੀ ਜਾਈ। ਪੱਟ ਕੇ ਰੱਖ ਦਾਂਗੇ ਟੋਲ ਨੂੰ ਤੇ ਲਾ ਦਾਂਗੇ ਲੰਬੀ ਉਹਨਾਂ ਦੇ ਘਰ ਦੇ ਬਾਹਰ ਦੂਰੇ, ਵੇਖੀ ਜਾਓ ਕਿਹੜਾ ਆ ਲੈਣ ਦੇ ਲੋਕਾਂ ਦੀ ਸਰਕਾਰ ਆ ਲੈਣ ਦੇ। ਇਨਕਲਾਬ ਜ਼ਿੰਦਾਬਾਦ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ, ਕੱਲ ਉਹਨਾਂ ਨੇ ਸਾਨੂੰ ਬਹੁਤ ਵੱਡੀ ਸੰਗਤ ਦੇ ਨਾਲ ਸਹਿਯੋਗ ਦਿੱਤਾ। ਨਵਾਂ ਗ੍ਰਾਮ ਹਲਕੇ ਦੇ ਵਿੱਚ ਉਹਨਾਂ ਦਾ ਵੱਖਰਾ ਆਧਾਰ, ਬਹੁਤ ਸਾਨੂੰ ਹੌਸਲਾ ਅਫਜਾਈ ਕੀਤੀ ਉਹਨਾਂ ਨੇ। ਕਹਿੰਦੇ ਬਾਈ ਜੀ ਸੰਧੂ ਸਾਹਿਬ ਫਿਕਰ ਨਾ ਕਰੋ ਕਿਸੇ ਗੱਲ ਦਾ, ਅਸੀਂ ਨਾਲ ਹੈ। ਉਹ ਸਾਡੇ ਨਾਲ ਲੋਕ ਵੀ ਚੱਲ ਪਏ, ਲੋਕਾਂ ਦੇ ਨਾਲ ਨੁਮਾਇੰਦੇ ਵੀ ਚੱਲ ਪਏ। ਹੁਣ ਸਿਰਫ ਇੰਤਜ਼ਾਰ ਹੈ 11 ਮਾਰਚ ਦਾ, ਲੋਕੋ ਸਿਰਫ 11 ਮਾਰਚ। ਸੋ ਮਲਕੀਤ ਸਿੰਘ ਜੀ MC ਨਾਇਆ ਗਰਾਉਂਡ ਸਾਡੇ ਦਰਮਿਆਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ 2 ਸ਼ਬਦ ਤੁਹਾਡੇ ਨਾਲ ਸਾਂਝੇ ਕਰਨ। ਮਲਕੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਤੁਹਾਡੇ ਦਰਸ਼ਨ ਕਰਕੇ ਅੱਜ ਮਨ ਬਾਗੋ ਬਾਗ ਹੋ ਗਿਆ ਮੇਰਾ, ਪਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਮੇਰੀ ਅੱਜ ਕਹਾਣੀ ਹੈ, ਕਿਉਂਕਿ ਮੈਂ ਜਦੋਂ ਇਲੈਕਸ਼ਨ ਲੜਿਆ MC ਦਾ, ਉਦੋਂ ਮੇਰੇ ਨਾਲ ਕਹਿੰਦੇ ਟਿਕਟ ਨਹੀਂ ਮਿਲਣੀ, ਸੀਟ BJP ਨੂੰ ਚਲੇ ਗਈ, ਅਤੇ ਮੈਂ ਆਪਣਾ ਝੋਲ ਨਿਸ਼ਾਨ ਆਟੋ ਰੱਖਿਆ, ਉੱਥੇ ਹੀ ਨਾਰਾ ਦਿੱਤਾ, ਚਲੇਗਾ ਆਟੋ ਉੜੇਗੀ ਧੂਲ, ਨਾ ਛੱਡੂ ਦੱਖਣੀ ਨਾ ਛੱਡੂ ਫੁੱਲ। ਅੱਜ ਮੈਂ ਫਿਰ ਤੁਹਾਡੇ ਵਿੱਚ ਨਵੀਂ ਸ਼ਖਸੀਅਤ ਦੇ ਦਰਸ਼ਨ ਕੀਤੇ, ਜਿਨ੍ਹਾਂ ਨੂੰ ਮੈਂ ਕੱਲ੍ਹ ਬੜੇ ਜ਼ੋਰ ਨਾਲ ਸ਼ੋਰ ਨਾਲ ਕਿਹਾ ਕਿ ਚਲੇਗਾ ਝਾੜੂ ਉੜੇਗੀ ਧੂਲ, ਨਾ ਛੱਡਣੀ ਦੱਖਣੀ ਨਾ ਛੱਡਣਾ ਫੁੱਲ। ਇਹਨਾਂ ਸ਼ਬਦਾਂ ਦੇ ਨਾਲ ਜੇ ਮੈਂ ਕਿਸੇ ਦੇ ਖਿਲਾਫ਼ ਕਹਿ ਗਿਆ ਹੋਵਾਂ ਤਾਂ ਸ਼ਮਾ ਦਾ ਜਾਚਕਾ ਦੋਸਤੋ। ਵਾਹ ਬਈ ਵਾਹ, ਆਹ ਦੇਖਿਆ ਸਿੱਧੂ ਸਾਹਿਬ ਨੇ ਫੱਟੇ ਚੱਕ ਤੇ। ਇੱਕ ਸਿੱਧੂ ਉਹ ਆ ਜਿਹੜਾ ਹਾਲੇ ਤੱਕ ਡਿਸਾਈਡ ਨਹੀਂ ਕਰ ਪਾਇਆ ਬਈ ਮੈਂ ਕਾਂਗਰਸ 'ਚ ਜਾਵਾਂ ਕਿ BJP 'ਚ ਜਾਵਾਂ। ਬੜਾ ਜਿਹਾ ਇਹ ਸਿੱਧੂ ਭਾਈਆਂ ਨੇ ਰਲ ਕੇ ਆਮ ਆਦਮੀ ਦੀ ਧਰਤੀ ਹਲਾਤੀ, ਇੱਥੇ ਕਾਂਗਰਸ ਦੀਆਂ ਅਕਾਲੀਆਂ ਨੂੰ ਭਗਤ ਪਾਤਾ। ਵੈਰੀ ਗੁੱਡ ਸਿੱਧੂ ਸਾਹਿਬ। ਬਹੁਤ ਛੋਟੀ ਜਿਹੀ ਬੇਨਤੀ ਕਰਦਾ, ਤੁਸੀਂ ਝਾੜੂ 'ਚ ਲਾ ਦਿਓ, ਤੱਖਣੀ ਤੇ ਫੁੱਲ ਨੂੰ ਪਾਸੇ ਰੱਖ ਦਿਓ, ਕੱਢ ਕੇ ਗੰਦ ਦਾ ਫੁੱਲ ਆ ਵਿਚਾਰਾ, ਪਰ ਹੈ ਸਰਕਾਰ ਉਹ ਪਾਸੇ ਰੱਖ ਦਿਓ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਬਾਈ ਜੋਸ਼ ਠਾਠਾ ਮਾਰਦਾ। ਭਗਵੰਤ ਮਾਨ ਸਾਹਿਬ ਚੰਦ ਮਿੰਟਾਂ 'ਚ ਹੀ ਪਹੁੰਚਣ ਵਾਲੇ ਨੇ ਵੀਰੋ, ਸਮਝਦੇ ਹਾਂ ਕਿ ਗਰਮੀ ਬਹੁਤ ਹੈ, ਪਰ ਜਿਹੜੀ ਗਰਮੀ ਤੁਹਾਡੇ ਦਿਲਾਂ 'ਚ ਬਲਦੀ ਅਸੀਂ ਉਹ ਵੀ ਸਮਝਦੇ ਹਾਂ। ਉਹ ਇੱਕ ਜਵਾਲਾਮੁਖੀ ਬਣ ਕੇ ਫਟੂਗੀ, ਉਹ ਜਵਾਲਾਮੁਖੀ ਐਸਾ ਜਿਹੜਾ ਲੰਬੀ ਤੇ ਮਜੀਠੇ ਦੀਆਂ ਕੰਧਾਂ ਨੂੰ ਹਿਲਾ ਕੇ ਰੱਖ ਦੂੰਗਾ। ਸੋ ਵੀਰੋ 1-17 ਤਰੀਕ ਨੂੰ ਇਸੇ ਤਰ੍ਹਾਂ ਸਹਿਯੋਗ ਦਾਣਾ ਮੰਡੀ ਖਰੜ ਦੇ ਵਿੱਚ ਸਾਡੇ ਹਰਮਨ ਪਿਆਰੇ CM ਸਾਹਿਬ ਕੇਜਰੀਵਾਲ ਜੀ ਪਹੁੰਚ ਰਹੇ ਨੇ 17 ਤਰੀਕ ਨੂੰ ਖਰੜ ਵਿਖੇ ਸਵੇਰੇ 11 ਵਜੇ। ਜ਼ਰੂਰ ਇਸੇ ਤਰ੍ਹਾਂ ਗੱਜ ਵੱਜ ਕੇ ਸਾਰਿਆਂ ਨੇ ਆਉਣਾ। ਸਾਡੇ ਜੌਨ ਦੇ ਕੋਆਰਡੀਨੇਟਰ ਧਾਲੀਵਾਲ ਸਾਹਿਬ ਦਾ ਇੱਕ ਸੁਨੇਹਾ ਕਿ ਬਾਈ ਵੱਧ ਤੋਂ ਵੱਧ ਆਉਣਾ ਤੁਸੀਂ, ਤੇ ਜਿਹੜੇ ਵਲੰਟੀਅਰ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਨੇ ਉਹ ਜ਼ਰੂਰ ਆਪਣਾ ਨਾਮ ਦਿਓ। ਮੈਂ ਇੱਕ ਵਾਰ ਫਿਰ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਹਾਂ, ਸਾਡੇ ਕੋਲ ਆਏ ਨੇ ਸਾਡੇ ਵਲੰਟੀਅਰ ਹਰਜਿੰਦਰ ਸਿੰਘ ਜੀ ਰਾਜ ਆਪਣੇ ਮਾਣਕਪੁਰ ਤੋਂ, ਜਿਹੜੇ ਕਿ ਅੰਡਰਗਰਾਊਂਡ ਸਾਨੂੰ ਬੜੀਆਂ ਸਪੋਰਟਾਂ ਦੇ ਰਹੇ ਨੇ। ਲਾਡੀ ਖਾਨਪੁਰ ਤੋਂ, ਜਿਸ ਦਿਨ ਲਾਡੀ ਨੇ ਪਹਿਲੇ ਦਿਨ ਮੀਟਿੰਗ ਕੀਤੀ ਉੱਥੇ ਆਪਣੀ ਅਸੈਂਬਲੀ ਬੁਲਾਓ, ਮੈਂ ਤਾਂ ਅਸੈਂਬਲੀ ਉਹ ਕਹੂੰਗਾ, ਕਿਉਂਕਿ ਜਿੱਥੇ ਇਮਾਨ ਦੇ ਮਤੇ ਪਾਸ ਹੁੰਦੇ ਆ, ਜਿੱਥੇ ਇਮਾਨਦਾਰੀ ਦੀ ਗੱਲ ਹੁੰਦੀ ਆ, ਉਹ ਅਸਲੀ ਅਸੈਂਬਲੀ ਆ, ਉਹ ਅਸਲੀ ਵਿਧਾਨ ਸਭਾ ਹੈ। ਸੋ ਅਭਿਜੀਤ ਸਿੰਘ, ਜੱਗੀ, ਪਾਲਾ ਰਾਮ, ਗੁਲਜ਼ਾਰ ਸਿੰਘ, ਕੁੰਬਾ ਬਾਈ, ਗੋਗੀ, ਨਿਰਮਲ ਸਿੰਘ ਤੇ ਸਾਰੇ ਖਾਨਪੁਰ ਦੀ ਟੀਮ ਦਾ ਗੱਜ ਵੱਜ ਕੇ ਧੰਨਵਾਦ ਆ ਜੀ, ਆਇਆਂ ਜੀ, ਆਓ ਜੀ। ਧੰਨਵਾਦ ਜਗਦੇਵ ਜੀ। ਹੁਣ ਮੈਂ ਸੱਦਾ ਦੇਣਾ ਚਾਹੁੰਦਾ ਉਸ ਹਸਤੀ ਨੂੰ ਜਿਹੜੀ ਹਸਤੀ ਦਾ ਨਾਮ ਲੈਣਾ ਮੇਰੀ ਔਕਾਤ ਦੇ ਵੱਸ ਦੀ ਗੱਲ ਨਹੀਂ, ਉਹ ਹਸਤੀ ਜਿਹੜੀ ਆਮ ਆਦਮੀ ਪਾਰਟੀ ਦਾ ਸੁਨੇਹਾ ਲੈ ਕੇ ਤੁਹਾਡੇ ਵਿੱਚ ਵਿਚਰ ਰਹੀ ਹੈ ਪਿਛਲੇ ਲੰਬੇ ਸਮੇਂ 'ਚ, ਚੌਧਰੀ ਜੈਦੇਵ ਰਾਣਾ ਜੀ, ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕਰੀਏ। ਔਰ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਸਾਡੇ ਸਾਰਿਆਂ ਦੀ ਹਰਮਨ ਪਿਆਰੇ ਨੇਤਾ ਔਰ ਪੰਜਾਬ ਦੀ ਸ਼ਾਨ ਭਗਵੰਤ ਮਾਨ ਸਾਡੇ ਦਰਮਿਆਨ ਮੌਜੂਦ ਹੈ, ਜ਼ੋਰਦਾਰ ਤਾੜੀਆਂ ਦੇ ਨਾਲ ਇਨਕਲਾਬ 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 ਇਨਕਲਾਬ।
ਆਮ ਆਦਮੀ ਪਾਰਟੀ ਜ਼ਿੰਦਾਬਾਦ, ਆਮ ਆਦਮੀ ਪਾਰਟੀ ਜ਼ਿੰਦਾਬਾਦ, ਆਮ ਆਦਮੀ ਪਾਰਟੀ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਬਹੁਤ ਹੀ ਸਤਿਕਾਰਯੋਗ ਆਪਣੇ ਹਰਮਨ ਪਿਆਰੇ ਨੇਤਾ ਸ੍ਰੀ ਭਗਵੰਤ ਮਾਨ ਜੀ ਦਾ ਮੈਂ ਮੁੱਲਾਂ ਪਰ ਆਉਣ ਇੱਥੇ ਜੀ ਆਇਆਂ ਕਹਿੰਦਾ ਹਾਂ ਅਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਤਸੱਦੇ ਉੱਤੇ ਸਾਡੇ ਪਿੰਡ ਦੇ ਵਿੱਚ ਆਣ ਕੇ ਇਲਾਕਾ ਨਿਵਾਸੀਆਂ ਦਾ ਮਾਨ ਵਧਾਇਆ ਹੈ। ਭਗਵੰਤ ਸਾਹਿਬ ਜੀ, ਆਪ ਜੀ ਦੀ ਆਮਦਨੀ ਦੇ ਵਿੱਚ ਸੰਗਤ ਬਹੁਤ ਦੇਰ ਤੋਂ ਉਤਾਵਲੀ ਹੈ ਤੇ ਆਪ ਜੀ ਦੇ ਇੰਤਜ਼ਾਰ ਲਈ ਉਡੀਕ ਕਰ ਰਹੀ ਹੈ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਆਪ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨਵਾਦ ਰਾਣਾ ਜੀ। ਔਰ ਮੈਂ ਸਾਥੀਆਂ ਨੂੰ ਅਪੀਲ ਕਰਨੀ ਚਾਹੁੰਦਾ, ਬਾਈ ਜੀ ਬਹਿ ਜਾਓ, ਆਪਣੇ ਪ੍ਰੋਗਰਾਮ ਹੈ, ਪ੍ਰੈਸ ਵਾਲਿਆਂ ਨੂੰ ਆਪਦਾ ਕੰਮ ਕਰ ਲੈਣ ਦਿਓ ਤੇ ਆਪਾਂ ਬਹਿ ਜਾਈਏ। ਵਲੰਟੀਅਰ ਸਾਥੀ ਮੇਰੇ ਬਹਿ ਜਾਣ ਤੇ ਮਾਨ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਨਿੱਕੇ ਹੁੰਦੇ ਸਕੂਲਾਂ ਦੇ ਵਿੱਚ ਵੇਹਦੇ ਸੀ ਜਦੋਂ ਫਲੈਂਗ ਆਉਂਦੀ ਸੀ, ਫਲੈਂਗ ਵਾਂਗੂ ਆ ਗਏ ਪਤੰਦਰ ਇੱਕ ਮਿੰਟ 'ਚ ਹੀ। ਜ਼ੋਰਦਾਰ ਤਾੜੀਆਂ ਮਾਰ ਦਿਓ ਮਾਨ ਸਾਹਿਬ। ਤੇ ਇੱਕ ਖੁਸ਼ਖਬਰੀ ਅਨਾਊਂਸਮੈਂਟਾਂ ਤੁਹਾਨੂੰ ਤੜਕੇ ਦੇ ਦੇਈ ਜਾਂਦੇ ਆ ਕਿ ਬਾਈ ਜੀ ਫਲਾਨਾ ਬੰਦਾ ਸਮਰਥਨ ਦੇ ਰਿਹਾ, ਫਲਾਨਾ ਬੰਦਾ ਸਮਰਥਨ ਦੇ ਰਿਹਾ। ਤੇ ਯੂਥ ਅੱਜ ਸਭ ਤੋਂ ਵੱਧ ਚੜ ਕੇ ਮੁੱਲਾਂਪੁਰ ਰੈਲੀ ਦੇ ਵਿੱਚ ਆ ਰਿਹਾ, ਪੁੱਸੂ ਦੇ ਅਹੁਦੇਦਾਰ ਸਾਡੇ ਵਿੱਚ ਆ ਰਹੇ ਆ, ਪੁੱਸੂ ਦੇ ਅਹੁਦੇਦਾਰ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੀਏ ਬਾਈ ਜਸਪਾਲ ਸਿੰਘ ਹੋਰੀ, ਹਰਵਿੰਦਰ ਸਿੰਘ, ਸਤਨਾਮ ਸਿੰਘ, ਬਲਵਿੰਦਰ ਸਿੰਘ, ਮਨਪ੍ਰੀਤ ਸਿੰਘ, ਪਰਮਿੰਦਰ ਸਿੰਘ, ਰਹਿਮਤ ਅਲੀ, ਅਮਨ ਪ੍ਰਦੀਪ ਸਿੰਘ, ਗੁਰਮੰਤ ਸਿੰਘ, ਰਾਹੁਲ ਕੁਮਾਰ, ਕਮਲਦੀਪ। ਜ਼ੋਰਦਾਰ ਤਾੜੀਆਂ ਦਾ ਨਾਲ ਇਹਨਾਂ ਦਾ ਸਵਾਗਤ ਕਰੀਏ। ਸੋ ਇਸ ਕਰਕੇ ਹੁਣ ਮੈਂ ਮਾਫੀ ਚਾਹੁੰਦਾ ਮੇਰੀ ਟੀਮ ਦੇ। ਜਿਹੜੇ ਬੁਲਾਰੇ ਮੇਰੇ ਭਰਾ ਹਾਲੇ ਰਹਿੰਦੇ ਉਹਨਾਂ ਤੋਂ ਮੈਂ ਮਾਫੀ ਚਾਹੁੰਦਾ। ਹੁਣ ਜ਼ੋਰਦਾਰ ਤਾੜੀਆਂ ਤੇ ਨਾਰਿਆਂ ਦੇ ਨਾਲ ਤੁਹਾਡੇ ਹਲਕੇ ਦੀ ਹਸਤੀ, ਤੁਹਾਡਾ ਉਮੀਦਵਾਰ ਕੰਵਰ ਸੰਧੂ ਜੀ ਦਾ ਸਵਾਗਤ ਕਰੀਏ। ਜ਼ੋਰਦਾਰ ਤਾੜੀਆਂ ਦੇ ਦੋਨੇ ਹੱਥ ਖੜਕੇ ਸਮਰਥਨ ਦੇ ਦਿਓ। ਉਹ ਖੜਨਾ ਨੇ ਉੱਠ ਕੇ ਕੁਰਸੀਆਂ ਤੋਂ ਸਮਰਥਨ ਦੇ ਦਿਓ। ਵਿਧਾਨ ਸਭਾ ਜਾਣਾ ਛੋਟਾ ਮੋਟਾ ਕੰਮ ਨਹੀਂ। ਜ਼ੋਰਦਾਰ ਤਾੜੀਆਂ ਦੇ ਨਾਲ ਇਨਕਲਾਬ ਜ਼ਿੰਦਾਬਾਦ। ਭਾਈ ਮਗਰ ਲੈ ਨਹੀਂ ਉੱਠੇ, ਵੇਖਿਓ ਕਿਤੇ ਮਗਰ ਰਹਿ ਜਾਓ, ਹੱਥ ਕਰੋ ਇੱਕ ਵਾਰੀ ਮੇਰੇ ਭਰਾ। ਜ਼ੋਰਦਾਰ ਤਾੜੀਆਂ ਦੇ ਨਾਲ ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਮੈਂ ਸੰਧੂ ਸਾਹਿਬ ਨੂੰ ਕਹਿਣਾ ਚਾਹੁੰਦਾ, ਸੰਧੂ ਸਾਹਿਬ ਦਰਸ਼ਨ ਕਰੋ ਲੋਕਾਂ ਦੇ ਪਿਆਰ ਦੇ, ਹੱਥ ਹਿਲਾ ਕੇ ਆ ਜਾਓ ਇੱਕ ਵਾਰੀ ਸੇ। ਸਾਡੇ ਵਿੱਚ ਪੰਥ ਨੇ ਆਮ ਆਦਮੀ ਪਾਰਟੀ, ਸਾਡੇ ਵਿੱਚ ਦਰਜਾ ਸਿੰਘ ਤੇ ਕੁਲਦੀਪ ਸਿੰਘ ਸਿੱਧੂ ਜਿਨ੍ਹਾਂ ਨੇ ਕੱਲ ਹੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਧੰਨਵਾਦ ਆ ਸਟੇਜ ਤੇ ਆ ਜਾਣ। ਉਹਨਾਂ ਦਾ ਜੀ ਆਇਆ ਕਮਲ ਸੰਧੂ ਵੱਲੋਂ, ਮਾਨ ਸਾਹਿਬ ਵੱਲੋਂ, ਜਿਹੜੇ ਕਿ ਕਿਸਾਨ ਵਿੰਗ ਦੇ ਦਰਜਾ ਸਿੰਘ ਜੀ ਤੇ ਕੁਲਦੀਪ ਸਿੰਘ ਸਿੱਧੂ ਪ੍ਰਧਾਨ ਪੰਜਾਬ ਕਿਸਾਨ ਵਿੰਗ ਦੇ ਜੀ ਆਓ ਜੀ। ਹੁਣ ਮੈਂ ਬੇਨਤੀ ਕਰੂੰਗਾ ਸੰਧੂ ਸਾਹਿਬ ਨੂੰ, ਪਿੱਛੋਂ ਮੈਂ ਤਾਂ ਆਫ ਕਰ ਦਿਓ ਜੀ, ਜਿਹੜਾ ਸਟੈਂਡ ਤੇ ਲੱਗਿਆ ਬੱਬਲ ਜੀ, ਆਹ ਸਾਊਂਡ ਵਾਲੇ ਨੂੰ ਬੇਨਤੀ ਹੈ ਬੰਦ ਕਰੋ। ਹਾਂਜੀ ਹਾਂਜੀ, ਓਕੇ ਜੀ, ਕਰਤਾ ਸਰ ਕਰ। ਮੁੱਲਾਂਪੁਰ ਦੇ ਨਗਰ ਨਿਵਾਸੀਓ, ਭੈਣੋ ਤੇ ਭਰਾਓ, ਤੁਹਾਨੂੰ ਸਾਰਿਆਂ ਨੂੰ ਨਮਸਕਾਰ, ਅਦਾਬ, ਸਤਿ ਸ੍ਰੀ ਅਕਾਲ। ਔਰ ਫਤਿਹ ਬੁਲਾਈਏ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ ਇੰਨੀ ਠਾਠਾ ਮਾਰਦੇ ਕੱਠ 'ਚ ਆ ਕੇ ਬਹੁਤ ਬੇਹੱਦ ਖੁਸ਼ੀ ਹੈ। ਮੈਨੂੰ ਆਪਣੇ ਖੈੜ ਹਲਕੇ 'ਚ ਬਹੁਤ ਲੋਕਾਂ ਨੇ ਪੁੱਛਿਆ ਕਿ ਤੁਸੀਂ ਇਹ ਰੈਲੀ ਜਿਹੜੀ ਆ ਮੁੱਲਾਂਪੁਰ ਕਿਉਂ ਕਰ ਰਹੇ ਜੇ। ਮੈਂ ਅੱਜ ਇਹ ਦੱਸਣਾ ਚਾਹੁੰਦਾ ਵਾਂ, ਮੇਰੇ ਛੋਟਾ ਵੀਰ ਭਗਵੰਤ ਵੀ ਇੱਥੇ ਆ, ਮੁੱਲਾਂਪੁਰ ਇਹ ਸਿਰਫ ਮੁੱਲਾਂਪੁਰ ਨਹੀਂ, ਇਹਦਾ ਨਾਂ ਹੈ ਮੁੱਲਾਂਪੁਰ ਗਰੀਬਦਾਸ। ਇਹ ਸਿਰਫ ਮੁੱਲਾਂਪੁਰ ਗਰੀਬਦਾਸ ਵੀ ਨਹੀਂ, ਇਹਦਾ ਨਾਂ ਹੈ ਮੁੱਲਾਂਪੁਰ ਗਰੀਬਦਾਸ ਦਾ। ਇਹਦਾ ਬਹੁਤ ਬਹੁਤ ਪੁਰਾਣਾ ਇਤਿਹਾਸ ਹੈ ਇਸ ਸ਼ਹਿਰ ਦਾ। ਇੱਥੇ ਇੱਕ ਬਹੁਤ ਜ਼ਾਲਮ ਰਾਜਾ ਹੁੰਦਾ ਸੀ ਬਹੁਤ ਸਾਲ ਪਹਿਲਾਂ,
बहुत अरसे पहलो और उदा मुकाबला करने वास्ते इतों का एक योद्धा सी गरीबदास हुक्म होया जयंती देवी जो दुर्गा माता का रूप सी जयंती देवी का हुक्म होया कि यह जालम राजे का आपां खात्मा करना और इस जालम राजे का खात्मा गरीबदास ने किया ते उदों तो इस शहर का नाम पिया मुल्लांपुर गरीबदास का सो अज तुहाडे सारे लोगों का मुल्लांपुर गरीबदास के लोगों का दर्शन करके मैनूं बेहद खुशी आ जिहड़ा ओ जालम राज उस वेले खत्म होया सी ओ अज आपां दोबारा तो खत्म करन जा रहे हैं सो ये वजह वा आपां जिथे अज इत्थे आपां इह समागम क्यों कर रहे हैं क्योंकि आपां सारे मैं पिंड पिंड जाके सारे तुहाडे सारे दे दर्शन किए ही आ अपने पार्टियां दी नीतियां बारे भी दस चुका वा अगले हाली 10-15 दिन हैगे आ वह भी दसूंगा पर मैनूं पता वा कि अज तुसी सारे मेरे छोटे वीर भगवंत दे विचार सुनने आ सो मैं बहुता समा नहीं लैना मैं सिर्फ इन्ना ही दसना कि असी हर वर्ग वास्ते हर वर्ग कोल पहुँच के उन्हां दी मुश्किलां सुन के उन्हां वास्ते असी अगले 5 सालां दे विच कुछ ना कुछ लैके आ रहे हाँ जिहड़े किसान ने उन्हां दा असी कर्जा माफ कर रहे हाँ उन्हां दीआं फसलां दीआं सही कीमतां देवांगे और जिहड़े नौजवान ने उन्हां हर नौजवान नूं ये नहीं भी परिवार च एक नौजवान हर नौजवान जो बेरोजगार आनू असी रुजगार देवे जो गरीब आनू असी प्लॉट नहीं देवे उन्होंने असी घर बना के देवे तो साड़ी कोशिश है कि आप एक नवे पंजाब की सिरजना करनी है और ये नवे पंजाब की सिरजना जी शुरू कितों होनी है खैड़ हल्के तो और खैड़ हल्के नवे पंजाब की नवे खैड़ हल्के की सिरजना शुरू होनी है नए गांव तो और मुल्लांपुर तो सो इन्ह शब्दों के नाल मैं बहुता समा नहीं लैना मैं पता भगवंत दे अगे भी अज तीन चार थावां ते इन्होंने होर जाना वा सो मैं हुण गुजारिश करदा वा अपने छोटे वीर भगवंत मान नूं कि वह आउण और अपने विचार तुहाडे नाल सांझे करन एक बार जोर दी नारा लाओ इनकलाब जिंदाबाद इनकलाब जिंदाबाद भगवंत मान मुल्लांपुर गरीबदास इलाके दी कस्बे दी हलका खरड़ दे इलाके दे सत्कारयोग बजुर्ग नौजवान वीर मावां भैणां छोटे बच्चे एक नवे पंजाब दी उम्मीद अपने दिल च लैके आपो अपने साधना ते अपना तेल फूक के तुसी इत्थे पहुंचे हो एक नवे खरड़ हलके दी उम्मीद लैके आए हो आस्ती किर लैके आए हो सब तो पहला मेरी फतेह प्रवान करो वाहगुरु जी का खालसा वाहगुरु जी की फतेह सारे नु मेरी नमस्कार सत श्री अकाल वीरो मैं इत्थे कोई तुहानू सियाणपां देण नहीं आया मेरे तो बाद सियाणे लोग इस सभा च बैठे मेरे पिता समान मेरे दादे दी उम्र दे बड़ा तजर्बा जिन्हां कोल बड़ियां नेरियां चक्कर झले हुए ने जिन्हां ने मैं इत्थे कोई तुहानू झूठे लारे लाउण नहीं आया मैं तुहानू भरमाउण नहीं आया थोनू शेख चिल्ली आए सुपने दिखाउण नहीं आया मैं पानी ते बसां चलाउण नहीं आया मैं मंगल ग्रह ते रैली कराउण नहीं आया इस काम वास्ते अपने कोल बहुत वड्डा गत्ती हैगा मैं तो गल्लां करूंगा ओह जिहड़ियां थोड़े नाल संबंधित ने जिहड़ियां थोड़े चुल्हिआं दी अग दीआं जिहड़ी बुझदी जांदी है ਸਿਵਿਆਂ ਦੀ ਅੱਗ ਦੀਆਂ ਜਿਹਦੀਆਂ ਲਾਟਾਂ ਉੱਚੀਆਂ ਹੁੰਦੀਆਂ ਜਾਂਦੀਆਂ ਨੇ ਕੈਂਸਰ ਨੇ ਮਾਰਤੇ ਕਾਲਾ ਪੀਲੀਆ ਖਾ ਗਿਆ ਬੇਰੁਜ਼ਗਾਰੀ ਨੇ ਮਾਰਤੇ ਮਹਿੰਗਾਈ ਨੇ ਮਾਰਤੇ ਚਿੱਟਾ ਖਾ ਗਿਆ ਤੁਹਾਡੀਆਂ ਰੇਹੜੀਆਂ ਦੀਆਂ ਗੱਲਾਂ ਤੁਹਾਡੀਆਂ ਦਿਹਾੜੀਆਂ ਦੀਆਂ ਗੱਲਾਂ ਤੁਹਾਡੀਆਂ ਦੁਕਾਨਦਾਰੀਆਂ ਦੀਆਂ ਗੱਲਾਂ ਤੁਹਾਡੇ ਵਪਾਰ ਦੀਆਂ ਗੱਲਾਂ ਤੁਹਾਡੀਆਂ ਖੇਤੀ ਦੀਆਂ ਗੱਲਾਂ ਬੇਰੁਜ਼ਗਾਰੀ ਦੀਆਂ ਗੱਲਾਂ ਉਹ ਗੱਲਾਂ ਕਰਾਂਗੇ ਆਪਾਂ ਮਜ਼ਾਕ ਬਣਾ ਕੇ ਰੱਖਤਾ ਇਹਨਾਂ ਨੇ ਮੁਲਕ ਦਾ ਬਰਬਾਦ ਕਰਕੇ ਰੱਖਤਾ ਪੰਜਾਬ ਨੂੰ खेती खत्म करके रखती सारे मुल्क का ढिड भरने वाला आप भुखा सौन लाता और सलफासा खाई जाता है किसान आपके परने गल च पाके फाहे ले जाता है कोई है फिक्र इन्हों नहीं की होया फरीदकोट के फरीदकोट के नेड़े पिंड है मचाकी उतने किसान
ਸ਼ਾਮ ਨੂੰ ਆਪਣੀ 12 ਸਾਲ ਦੀ ਧੀ, ਆਪਣੀ 10 ਸਾਲ ਦੀ ਧੀ ਤੇ ਆਪਣੇ 8 ਸਾਲ ਦੇ ਬੇਟੇ ਜਗਸੀਰ ਨੂੰ ਕਹਿੰਦਾ ਚਲੋ ਸ਼ਹਿਰ 'ਚ ਤੁਹਾਨੂੰ ਬੱਚੇ ਕੁਛ ਖਵਾ ਕੇ ਲਿਆਉਣਾ। ਬੱਚੇ ਚਾਹੇ ਚਾਹੇ ਮੋਟਰਸਾਈਕਲ 'ਤੇ ਬੈਠ ਗਏ, ਵੱਡੀਆਂ ਨਹਿਰਾਂ ਕੋਲ ਫਰੀਦਕੋਟ ਮੂਹਰੇ ਜੇ ਮੋਟਰਸਾਈਕਲ ਖੜਾਇਆ, ਤਿੰਨੋਂ ਬੱਚੇ ਕਿੱਕ ਕਰਕੇ ਨਹਿਰਾਂ 'ਚ ਸੁੱਟੇ। ਆਪ ਛਾਲ ਮਾਰਤੀ, ਜਦੋਂ ਪਹਿਲੇ ਦੋ ਬੱਚੇ ਸੁੱਟੇ, ਵੱਡੀ ਧੀ 12 ਸਾਲ ਦੀ, ਉਹ ਭੱਜ ਗਈ। ਪਾਪਾ ਮੈਨੂੰ ਮਾਰਿਆ ਨਾ, ਉਹਨੂੰ ਖਿੱਚ ਕੇ ਲਿਆਇਆ ਧੁੱਪ ਕੇ, ਉਸੇ ਤਰ੍ਹਾਂ ਮਿੱਟੀ ਦੇ ਵਿੱਚ ਉੱਥੇ ਲੀਹਾਂ ਬਣੀਆਂ ਹੋਈਆਂ ਨੇ। 8 ਲੱਖ ਦਾ ਕਰਜ਼ਾ ਸੀ, 2 ਲਾਸ਼ਾਂ ਲੱਭ ਗਈਆਂ, 2 ਤੱਕ ਲੱਭੀਆਂ ਨੇ। ਹਾਂ ਹਾਲਾਤ ਕਰਕੇ ਅਸੀਂ ਆਪਣੇ ਬੱਚੇ ਮਾਰਨ ਲੱਗ ਗਏ, ਅਸੀਂ ਫਿਰ ਇਹਨਾਂ ਨੂੰ ਵੋਟਾਂ ਪਾਵਾਂਗੇ, ਕੋਈ ਫਿਕਰ ਨਹੀਂ ਇਹਨੂੰ। ਉਹਨਾਂ ਨੇ ਕਦੇ ਕੋਈ ਅਫਸਰ ਵੀ ਨਹੀਂ ਗਿਆ ਹੋਣਾ, ਅਫਸੋਸ ਕਰਨ ਕੀੜੇ ਮਕੌੜੇ ਸਮਝਣ ਲੱਗ ਗਏ ਆਪਾਂ ਨੂੰ ਇਹ ਹੈ। ਦੋਨੇ ਪਿਓ ਪੁੱਤ ਤੜਕੇ ਹੈਲੀਕਾਪਟਰ ਤੇ ਇੱਧਰ ਲੰਘ ਜਾਂਦੇ, ਹੱਥੇ ਇੱਧਰ ਲੰਘ ਜਾਂਦੇ। ਬਸ ਸੁਖਬੀਰ ਬਾਦਲ ਜੀ, ਹੈਲੀਕਾਪਟਰ ਚੋਂ ਗਰੀਬ ਦੇ ਚੁੱਲ੍ਹੇ ਦੀ ਅੱਗ ਨਜ਼ਰ ਨਹੀਂ ਆਉਂਦੀ ਕਿ ਬੁੱਝ ਗਈ ਜਾਂ ਮੱਚਦੀ ਹੈ, ਧਰਤੀ ਜਾ ਕੇ ਦੇਖੋ। ਮਜੀਠੀਆ ਜੀ, ਹੈਲੀਕਾਪਟਰ ਚੋਂ ਖੇਤ ਕਰਜ਼ੇ ਦਾ ਮਾਰਿਆ ਹੋਇਆ, ਫਾਹਾ ਲੈ ਕੇ ਟੰਗਿਆ ਹੋਇਆ ਕਿਸਾਨ ਨਜ਼ਰ ਨਹੀਂ ਆਉਂਦਾ, ਧਰਤੀ ਜਾ ਕੇ ਦੇਖੋ। ਜੇ ਨਹੀਂ ਆਉਣ ਨਾ ਆਓ, 20 ਦਿਨ ਰਹਿ ਗਏ, ਤੁਹਾਡੇ ਹੈਲੀਕਾਪਟਰ ਦੀਆਂ ਚਾਬੀਆਂ ਲੋਕਾਂ ਕੋਲ ਲੋਕ ਲਾ ਲੈਣਗੇ। ਹੁਣ ਕੀ ਕਹਿੰਦੇ ਨੇ, ਹਰ ਗੱਲ ਮੇਰੇ ਨਾਲ ਆਉਂਦਾ, ਹੁਣ ਜਾਂ ਪਾਕਿਸਤਾਨ ਦਾ ਹੱਥ ਜਾਂ ਭਗਵੰਤ ਮਾਨ ਦਾ ਹੱਥ ਲੈ। ਬਰਗਾੜੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਕਹਿੰਦੇ ਪਾਕਿਸਤਾਨ ਦਾ ਹੱਥ ਹੈ। ਨਾਭਾ ਜੇਲ੍ਹ ਕਹਿਣ ਪਾਕਿਸਤਾਨ ਦਾ ਹੱਥ ਹੈ। ਆ ਸੁਖਬੀਰ ਬਾਦਲ ਦੀ ਗੱਡੀ ਨੂੰ ਘੇਰ ਲੈ ਲੋਕਾਂ ਨੇ, ਭਗਵੰਤ ਮਾਨ ਦਾ ਹੱਥ ਹੈ। ਬਾਦਲ ਸਾਹਿਬ ਤੁਹਾਡੇ ਹੱਥ ਕਿੱਥੇ ਨੇ ਜੀ? ਤੁਹਾਡੇ ਹੱਥ ਸਾਡੀਆਂ ਜੇਬਾਂ 'ਚ, ਸਾਡੇ ਗਲਾਂ 'ਚ, ਸੰਗੀਆਂ 'ਤੇ ਸਾਡੀਆਂ। ਹਰ ਗੱਲ 'ਚ ਉਹ ਸੁਖਬੀਰ ਬਾਦਲ ਦੀ ਇੱਕ ਵੀਡੀਓ ਆਈ ਹੈ ਜੀ, ਜੋ ਆਪ ਕਹਿੰਦਾ ਕਿ ਪੰਜਾਬ ਸਭ ਤੋਂ ਮਾੜੀ ਪਾਰਟੀ ਅਕਾਲੀ ਦਲ ਹੈ। ਇਹ 'ਚ ਵੀ ਕਹਿ ਦਿਓ ਇਹ 'ਚ ਭਗਵੰਤ ਮਾਨ ਦੀ ਜੀਵ ਹੈ, ਉਹ ਮੈਂ ਬੁਲਾਇਆ। ਉਹ ਆਪ ਸੱਚ ਬੋਲਦੇ ਨੇ, ਕਦੇ ਕਦੇ ਬੋਲਦਾ, ਕਦੇ ਕਦੇ ਹੈ ਨੱਕ ਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਕੋਈ ਪਤਾ ਨਹੀਂ ਕੀ ਕਰੀ ਜਾਂਦੇ ਨੇ ਉਹ। ਬਾਦਲ ਸਾਹਿਬ ਕਹਿੰਦੇ ਭਗਵੰਤ ਮਾਨ ਨੇ ਇੱਟਾਂ ਮਰਵਾਈਆਂ ਨੇ, ਹਰਸਿਮਰਤ ਕੌਰ ਕਹਿੰਦੀ ਹਮਲਾ ਹੋਇਆ ਹੀ ਨਹੀਂ। ਮੈਂ ਕਿਹਾ ਘੱਟੋ ਘੱਟ ਗੱਪ ਬੋਲਣ ਵੇਲੇ ਤਾਂ ਸਲਾਹ ਕਰ ਲਿਆ ਕਰੋ ਵੀ ਕੀ ਬੋਲਣਾ ਅੱਜ। ਸੋ ਵੀਰੋ, ਇਹ ਸਭ ਕਾਗਜ਼ ਦੇ ਫੁੱਲ ਨੇ, ਇਹਨਾਂ 'ਚ ਸੁਗੰਧ ਨਹੀਂ ਆ ਸਕਦੀ। ਜਵਾਨੀ ਖਤਮ ਕਰਕੇ ਰੱਖਤੀ, ਉਹ ਬੈਠੇ ਸਾਡੇ ਧੀਆਂ ਪੁੱਤ ਪਾਣੀ ਦੀਆਂ ਟੈਂਕੀਆਂ 'ਤੇ ਡਿਗਰੀਆਂ ਲੈ ਕੇ, ਜਿਹੜੀਆਂ ਡਿਗਰੀਆਂ ਸਾਰੀ ਉਮਰ ਦੀ ਰੋਟੀ ਦੇਣ ਦਾ ਵਾਅਦਾ ਕਰਦੀਆਂ ਸੀ, ਇੱਕ ਡੰਗ ਦੀ ਰੋਟੀ ਦਾ ਬਾਲਣ ਨਹੀਂ ਬਣ ਸਕਦੀਆਂ, ਰੱਦੀ ਬਣ ਕੇ ਕਾਗਜ਼ ਬਣ ਕੇ ਰਹਿ ਗਏ। ਆ ਬੈਠੇ ਸਾਰੇ ਵਿਹਲੇ, ਇਹਨਾਂ ਦੇ ਧੀਆਂ ਪੁੱਤ ਸਾਰੇ ਸੈੱਟ ਹੈ। ਅਸੀਂ ਜ਼ਿੰਦਾਬਾਦ ਮੁਰਦਾਬਾਦ ਦੇ ਨਾਰੇ ਲਾਉਣ ਵਾਸਤੇ, ਜਿਸ ਵੇਲੇ ਅੱਗ ਕੜਾਕੇ ਦੀ ਠੰਡ 'ਚ ਹਰਸਿਮਰਤ ਕੌਰ ਮਖਮਲੀ ਰਜਾਈਆਂ ਲੈ ਕੇ ਹੀਟਰ ਲਾ ਕੇ ਸੌਂਦੀ ਹੋਣੀ, ਉਸ ਵੇਲੇ ਜਿਹੜੀਆਂ ਨੰਨੀਆਂ ਸ਼ਾਮਾਂ ਨੇ ਪੰਜਾਬ ਦੀਆਂ ਮੁਟਿਆਰ ਧੀਆਂ ਭੈਣਾਂ ਸਾਡੀਆਂ, ਉਹ 150 ਫੁੱਟ ਉੱਚੀ ਟੈਂਕੀ 'ਤੇ ਤਾਰਿਆਂ ਦੀ ਲੋਹ ਥੱਲੇ ਸੌਂਦੀਆਂ ਨੇ, ਜਾਂ ਜਾ ਕੇ ਆਪਣੇ ਮਿਲਕਿਆ ਦੇ ਉਹਨਾਂ ਹਰ 15 ਮਿੰਟ ਬਾਅਦ PDC ਚੈਨਲ 'ਤੇ ਆ ਜਾਂਦੀ ਹੈ, ਧੀਆਂ ਬਚਾਓ, ਧੀਆਂ ਬਚਾਓ। ਉਹ ਬੀਬਾ, ਧੀਆਂ ਬਚਾ ਲਾਂਗੇ ਪਰ ਵਿਆਹਾਂਗੇ ਕਿੱਥੇ? ਤੇਰਾ ਭਾਈ ਪੰਜਾਬ ਦੇ ਪੁੱਤ ਖਾ ਗਿਆ, ਉਹਨੂੰ ਵੀ ਕਹਿੰਦੇ ਕਿ ਪੁੱਤ ਬਚਾਓ। ਪਤਾ ਨਹੀਂ ਕਿੰਨੇ ਚਿੱਟੇ ਰੰਗ ਦੇ 70 ਪਛਾ ਕੇ ਚਿੱਟੇ ਨੇ, ਹਰ ਰੋਜ਼ ਮੈਨੂੰ ਮਿਲਦੇ ਨੇ ਲੋਕ। ਪਤਾ ਨਹੀਂ ਕਿੰਨੀਆਂ ਮਾਮਾ ਭੈਣਾਂ ਦੀਆਂ ਚੁੰਨੀਆਂ ਰੰਗਲੀਆਂ ਚਿੱਟੀਆਂ ਕਰਕੇ ਇਹਨਾਂ ਨੇ, ਹਜੇ ਕਦੇ ਮੰਨਦੇ ਹੀ ਨਹੀਂ, ਕਦੇ ਨਸ਼ਾ ਹੀ ਨਹੀਂ ਹੈਗਾ ਪੰਜਾਬ 'ਚ। ਸੰਧੂ ਸਾਹਿਬ ਨੇ ਸਾਡਾ ਮੈਨੀਫੈਸਟੋ ਲਿਖਿਆ, ਪੰਜਾਬ ਡਾਇਲੋਗ ਨਾਂ ਦੇ ਇੱਕ ਪ੍ਰੋਗਰਾਮ ਤਹਿਤ ਸਾਰੇ ਪੰਜਾਬ 'ਚ ਗਏ ਨੇ, ਡਰੱਗਸ ਵਾਲਿਆਂ ਨੇ ਵੀ ਗੱਲ ਕੀਤੀ ਹੈ। ਇਹਨਾਂ ਕੋਲ ਲਿਸਟਾਂ ਪਈਆਂ ਨੇ ਘਰਾਂ ਦੀਆਂ, ਕਈ ਪਿੰਡ ਤਾਂ ਇਹੋ ਜਿਹੇ ਨੇ ਕਿ 100 ਮੁੰਡਾ ਮਾਰ ਗਿਆ, 150 ਅੰਦਰ ਹੈ, ਇਹੋ ਜਿਹੇ ਪਿੰਡ ਦੇ ਮਾਝੇ ਨੇ। ਜੇ ਨਸ਼ਾ ਨਹੀਂ ਹੈਗਾ ਫਿਰ 21 ਮਈ 2016 ਨੂੰ ਅੰਮ੍ਰਿਤਸਰ ਸਾਹਿਬ ਵਰਗੇ ਪਵਿੱਤਰ ਸ਼ਹਿਰ 'ਚ 21 ਮਈ 2016 ਨੂੰ ਇੱਕ ਨਸ਼ਾ ਛਡਾਊ ਕੇਂਦਰ ਖੋਲਿਆ ਪੰਜਾਬ ਸਰਕਾਰ ਨੇ, ਰਿਕਾਰਡ ਕੱਢ ਲਿਆ। ਉਹਦੇ 'ਤੇ ਬ੍ਰੈਕਟ 'ਚ ਲਿਖਿਆ ਹੈ ਕੇਵਲ ਲੜਕੀਆਂ ਲਈ, ਓਨਲੀ ਫੋਰ ਗਰਲਸ, ਕੁੜੀਆਂ ਵਾਸਤੇ ਕਾਲਜ ਖੋਲ੍ਹਦੇ ਅਸੀਂ ਵੀ ਤਾੜੀ ਮਾਰਦੇ, ਕੁੜੀਆਂ ਵਾਸਤੇ ਟ੍ਰੇਨਿੰਗ ਸੈਂਟਰ ਖੋਲ੍ਹਦੇ ਸ਼ਾਬਾਸ਼ ਦਿੰਦੇ, ਕੁੜੀਆਂ ਵਾਸਤੇ ਨਸ਼ਾ ਛਡਾਊ ਕੇਂਦਰ।
ਸੋ ਵੀਰੋ ਮੇਰੇ ਕੋਲ ਕੇਸ ਆਇਆ ਸੰਗਰੂਰ ਆਫਿਸ ਚ ਐਮਪੀ ਆਫਿਸ ਖੰਨੇ ਦਾ 2 ਸਾਲ ਦਾ ਬੱਚਾ ਸਮੈਕਿਆ ਮੈਂ ਕਿਹਾ ਯਾਰ ਇਹ ਕਿਵੇਂ ਹੋ ਗਿਆ ਪਤਾ ਕਰੋ ਇਹਦਾ ਡਾਕਟਰ ਨਾਲ ਗੱਲ ਕੀਤੀ ਕੇਸ ਦੀ ਥੋੜ੍ਹਾ ਜਿਹਾ ਮਹਿੰਗਾਈ ਚ ਗਏ ਕਹਿੰਦੇ ਜੀ ਮਾਂ ਦਾ ਦੁੱਧ ਪੀਂਦਾ 18 ਘੰਟੇ ਸੌ ਜਾਂਦਾ ਫਿਰ ਉੱਠਦਾ ਫਿਰ ਦੁੱਧ ਪੀਂਦਾ ਮਾਂ ਦਾ ਹੋਰ ਨਹੀਂ ਪੀਂਦਾ ਕੁਛ 18 ਘੰਟੇ ਫਿਰ ਸੌ ਜਾਂਦਾ ਡਾਕਟਰ ਨੇ ਬਲੱਡ ਚੈੱਕ ਕੀਤਾ ਉਹਦੇ ਬਲੱਡ 'ਚ ਸਮੈਕ ਸੀ ਕਾਰਨ ਉਹਦੀ ਮਾਂ ਸਮੈਕ ਪੀਂਦੀ ਸੀ ਉਹਨੂੰ ਦੁੱਧ 'ਚੋਂ ਨਸ਼ਾ ਮਿਲਦਾ ਸੀ ਸਾਡੀਆਂ ਨਸਲਾਂ ਖਤਮ ਕਰਤੀਆਂ ਇਹਨਾਂ ਨੇ ਇਹਨਾਂ 'ਤੇ ਨਸਲ ਕੁਸ਼ੀ ਦੇ ਕੇਸ ਚੱਲਣੇ ਚਾਹੀਦੇ ਨੇ ਹਜੇ ਫਿਰ ਇਹਨਾਂ ਨੂੰ ਜ਼ਿੰਦਾਬਾਦ ਕਰੀ ਜਾਵਾਂਗੇ ਆਪਾਂ ਸੋਚੋ ਆਖਰੀ ਮੌਕਾ ਬਸ ਇਹ ਨਾ ਸੋਚੋ ਕਿ ਸਾਡੇ ਘਰੇ ਕੋਈ ਸਮੈਕ ਨਹੀਂ ਪੀਂਦਾ ਸਾਡੇ ਘਰੇ ਕੋਈ ਬੇਰੁਜ਼ਗਾਰ ਨਹੀਂ ਤਾਂ ਸਾਡੇ ਕੈਂਸਰ ਦਾ ਮਰੀਜ਼ ਨਹੀਂ ਤਿਆਰ ਆਪਾਂ ਕੀ ਲੈਣਾ ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ ਲੱਗੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ ਹੈ ਲੱਗੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ ਹੈ ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ ਤੁਹਾਡੇ ਘਰੇ ਵੀ ਅੱਗ ਆ ਜੂਗੀ ਉਹ ਇਹ ਅੱਗ ਜਿਹੜੀ ਹੈ ਤੁਹਾਡੇ ਘਰਾਂ ਤੱਕ ਵੀ ਆ ਰਹੀ ਹੈ 4 ਫਰਵਰੀ ਨੂੰ ਬਾਲਟੀਆਂ ਚੁੱਕੋ ਵੋਟ ਵਾਲੀਆਂ ਬਾਲਟੀਆਂ ਚੁੱਕੋ ਤੇ ਭ੍ਰਿਸ਼ਟਾਚਾਰ ਦੀ ਆ ਮਾਫੀਏ ਦੀ ਆ ਡਰੱਗੀਆਂ ਦੀ ਇਹਨਾਂ ਦੀ ਅੱਗ ਨੂੰ ਬੁਝਾ ਦਿਓ 4 ਫਰਵਰੀ ਮੈਂ ਤਾਂ ਗੱਲ ਕਰ ਲਈ ਕੇਜਰੀਵਾਲ ਜੀ ਨਾਲ ਕਿਉਂਕਿ ਸਾਡੇ ਜਰਨੈਲ ਨੇ ਉਹ ਕਈ ਵਾਰੀ ਉਹਨਾਂ ਨੂੰ ਡਿਸਕਸ਼ਨ ਕਰਨਾ ਪੈਂਦਾ ਕਹਿੰਦੇ ਬੋਲਦੀ ਜੇ ਬਿਲਕੁਲ ਸਹੀ ਹੈ ਮੈਂ ਕਹਿੰਦਾ ਜੀ ਝੂਠਾ ਵਾਅਦਾ ਨਾ ਕਰ ਲਈਏ ਨਾ ਤਾਂ ਮੁੜ ਕੇ ਸਾਡੇ ਪੁੱਤਰੇ ਪੁੱਕ ਜਾਓਗੇ ਤੁਸੀਂ ਵੀ ਝੂਠਾ ਵਾਅਦਾ ਨਹੀਂ ਕਰਦੇ ਤੂੰ ਮੈਂ ਕਹਿੰਦਾ 4 ਫਰਵਰੀ ਨੂੰ ਵੋਟਾਂ ਨੇ ਸੰਧੂ ਸਾਹਿਬ ਤੁਸੀਂ ਸਾਡੇ ਆਰਕੀਟੈਕਟ ਹੋ ਤੁਸੀਂ ਨਕਸ਼ੇ ਬਣਾਉਂਦੇ ਹੋ ਇਹ ਨੋਟ ਕਰ ਲਿਓ ਹੁਣ ਤੁਸੀਂ ਵੀ 4 ਫਰਵਰੀ 2017 ਨੂੰ ਵੋਟਾਂ ਨੇ 4 ਫਰਵਰੀ 2018 4 ਫਰਵਰੀ 2019 4 ਫਰਵਰੀ 2020 4 ਫਰਵਰੀ 2021 4 ਫਰਵਰੀ 2022 5 ਸਾਲ ਬਾਅਦ ਸਰਕਾਰ ਹੈ ਇਹਨੂੰ ਪੰਜਾਬ ਦੀ ਆਜ਼ਾਦੀ ਦਾ ਦਿਹਾੜਾ ਮਨਾਇਆ ਕਰਾਂਗੇ ਛੁੱਟੀ ਕਰਿਆ ਕਰਾਂਗੇ ਪੰਦਰਾਂ ਅਗਸਤ ਵਾਂਗੂ ਸਿਲੇਬਸ ਚਲਾ ਦੇਵਾਂਗੇ ਨਾਲੇ ਵੀ ਬਾਦਲਾਂ ਦੇ ਗੁੰਡੇ ਰਾਜ ਤੋਂ ਮਾਫੀਏ ਤੋਂ ਚਿੱਟੇ ਤੋਂ ਪੰਜਾਬ ਕਦੋਂ ਯਾਦ ਹੋਇਆ ਸਹੀ ਉੱਤਰ ਹੋਊਗਾ 4 ਫਰਵਰੀ 2017 ਵਾਹਿਗੁਰੂ 5 5 ਨੰਬਰ ਠੀਕ ਹੈ ਜੀ ਠੀਕ ਹੈ 20 ਨੰਬਰ ਦਾ ਚਲੋ ਸਾਡੇ ਸਟੂਡੈਂਟ ਮੁੰਡੇ ਬੈਠੇ ਨੇ ਕਹਿੰਦੇ 20 ਨੰਬਰ ਦਾ ਕਰ ਦਿਓ ਇਹਨੂੰ ਯਾਦ ਰਹੇ ਲੋਕਾਂ ਨੂੰ 11 ਮਾਰਚ ਨੂੰ ਰਿਜ਼ਲਟ ਆਉਣਾ ਹੈ 11 ਮਾਰਚ ਨੂੰ 11 ਵਜੇ ਤੱਕ ਤੁਹਾਡੀ ਸਰਕਾਰ ਬਣ ਚੁੱਕੀ ਹੋਊਗੀ ਆਮ ਆਦਮੀ ਪਾਰਟੀ 11 ਵੀ ਮੈਂ ਜ਼ਿਆਦਾ ਕਹਿ ਰਿਹਾ 8 ਵਜੇ ਗਿਣਤੀ ਸ਼ੁਰੂ ਹੋਊਗੀ 10:30 ਹੀ ਹੋਜੂ ਕੰਮ ਕਿਉਂਕਿ ਇੱਕ ਪਾਸੇ ਵੀ ਵੋਟਾਂ ਗਿਣਨੀ ਦੂਜੇ ਪਾਸੇ ਤਾਂ ਹੈ ਹੀ ਨਹੀਂ ਉਦੋਂ ਪਟੀਲੇ ਖਾਲੀ 11 ਮਾਰਚ ਨੂੰ 11 ਵਜੇ ਸਰਕਾਰ ਬਣੂਗੀ 2-3 ਦਿਨ ਸਹੁੰ ਚੁੱਕ ਸਮਾਗਮ 'ਚ ਲੱਗਣਗੇ 16 ਮਾਰਚ ਨੂੰ ਮਜੀਠੀਏ ਮਲੂਕੇ ਤੋਤੇ ਨੋਨੀ ਟੋਨੀ ਬੋਨੀ ਰਾਜੂ ਕਾਜੂ ਲੱਖੀ ਪੱਖੀ ਐਰੀ ਚੈਰੀ ਸਭ ਅੰਦਰ 'ਸਰਗਣੇ ਬਣਾ ਰੱਖੇ ਨੇ 'ਸਰਗਣੇ ਨੇ ਨੋਨੀ ਰੇਤਾ ਦੇਖਦਾ ਰੋਜੀ ਰੇਤਾ ਦੇਖਦਾ ਲੱਖੀ ਟਰਾਂਸਪੋਰਟ ਦੇਖਦਾ ਇਹਨਾਂ ਦੇ ਸਰਗਣੇ ਨੇ ਕੋਈ ਕਬਜ਼ੇ ਦੇਖਦਾ ਕੋਈ ਚਿੱਟਾ ਦੇਖਦਾ ਇਨਾਮ ਨੀ ਕੋਈ ਇਹੋ ਜਿਹੇ ਕੁਲਫੀ ਦੇ ਰੇੜੀਆਂ ਦੇ ਨਾਂ ਹੁੰਦੇ ਨੇ ਯਾਰ ਨੋਨੀ ਕੁਲਫੀ ਰੋਜੀ ਚਾਟ ਭੰਡਾਰ ਸੁਵੀਰੋ ਇਹ ਸਾਰੇ ਜਿਹੜੇ ਮਾਫੀ ਵਾਲੇ ਨੇ ਸਭ ਅੰਦਰ ਸਾਡੇ ਤੇ ਇਲਜ਼ਾਮ ਲਾਉਂਦੇ ਆ ਹੁਣ ਸਾਡੇ ਵਰਕਰਾਂ ਦੇ ਪਰਚੇ ਪਾਈ ਜਾਂਦੇ ਆ ਵੀਰੋ ਪਰਸੋਂ ਜੋ ਤੁਸੀਂ ਇੱਕ ਸਟੇਜ ਤੇ ਸੀ ਇੱਕ ਕੁੜੀ ਆਈ ਕਹਿੰਦੀ ਵੀਰੇ ਮੈਂ ਰੱਖੜੀ ਬੰਨੀ ਤੇਰੇ ਮੈਂ ਕਿਹਾ ਬੰਨ ਕਹਿੰਦੀ ਮੇਰਾ ਭਾਈ ਚਿੱਟਾ ਕੀ ਕੇ ਮਰ ਗਿਆ ਦੂਜਿਆਂ ਦੇ ਵਿਚਾਲਾ ਬਸ ਆਹ ਹਾਲਤ ਸਾਡੀ ਇਹ ਫਿਰਦੇ ਆ ਹੈਲੀਕਾਪਟਰਾਂ ਤੇ ਯਾਰ ਸੋ ਵੀਰੋ ਇਹ ਸੋਚ ਲਿਓ ਤੁਸੀਂ ਇਸ ਵਾਰ ਵੋਟ ਇਹ ਨਾ ਸੋਚੋ ਭਗਵੰਤ ਮਾਨ ਮੁੱਲਾਪੁਰ ਆ ਗਿਆ ਜੇ ਕਿਤੇ ਨਾਲ ਸਿਸਮਾ ਆ ਜਾਂਦਾ ਉੱਥੋਂ ਹੀ ਪੈ ਜਾਂਦੀ ਹੈ ਫਲਾਣੇ ਪਿੰਡ ਆਇਆ ਨਾ ਉੱਥੋਂ ਪੈ ਜਾਂਦਾ ਸਾਨੂੰ ਨਾ ਪਾਓ ਇਸ ਵਾਰ
वोट अपने बच्चों दियां अखां वल देख के पायो कि कित्थे चल रहे हो। आज सभी लीडरशिप बैठी है, अग्निश चड्डा बैठा है, मुंडे यंग मुंडे आए हैं, यूनिवर्सिटी वाले भूपेंद्र बब्बल बैठा, सारे बैठे हैं, आज सारे नु जान लिया 2014 लगी हुण लग रहा है जो कोई लीडर है आम कर दी है पुत्र लगता कोई पैसे वाला है जो अगर कम छड के आए सारे अक्या ने थकिया ने तपे हुए ने पार्टी बनाई है। कमल संधू जी बहुत बड़े पत्रकार सी, हैड रहे बहुत सारे अखबारों के चैनलों के, आशुतोष बहुत बड़े पत्रकार सी हैड चैनलों के, अरविंद केजरीवाल IRS ऑफिसर इनकम टैक्स के कमिश्नर, मनीष सिसोदिया बहुत बड़े पत्रकार, मैं कहना कोई फेल कलाकार सी उधर फेल हो गया इधर आ गया। मैं भी तो अपने काम छड के आया पर साड़िया अखा सामने पंजाब मरी जाता है तो साडा फर्ज बनता है, फर्ज बनता साडा कि असीं हर नाल तमारीए। भगवंत मान नहीं बदल सकता पंजाब नूं, कमल संधू नहीं बदल सकता, केजरीवाल नहीं बदल सकता मुल्क नूं, तुहानूं उठना पऊगा। चलो घट्टो घट्ट सानू आत्मा का सुकून है ना, कोई लांबा तां नहीं देणगियां आने वाली पीढ़ियां कि जिस वेले पंजाब मरी जाता सी भगवंत मान तू की करी जाता सी, इदां ही कह सकणगे ना। एक जंगल तक लग गई सारे जानवर भज गए, एक चिड़ी छप्पड़ दे विच आया करे, चुंज दे विच पानी पा के जंगल दी अग ते पा लिया करे, फिर छप्पड़ से चुंज च पानी पा के फिर छप्पड़ अग ते, जो 50-60 वारी तक कीता सारे जानवर हसन लग गए, मजाक करन लग गए, चिड़िए पागल होगी तू कमीए, ये जंगल दी अग है तेरी चुंज दे पानी नाल नहीं बुझनी, भजन की कार। वो चिड़ी कहती मैनू नहीं पता है मेरी चुंज दे पानी नाल अग नहीं बुझनी, पर जदों कितें जंगल की हिस्ट्री लिखी जाऊगी थोड़ा सारे का नाम तमाशा देखने के जान बचाने के लिए मेरा कली का नाम अग बुझाने की कोशिश करने लिखा जाए। सो भीरो कट्ठे रहे हो, ये सब रले हुए आपस जो ये कट्ठे नहीं तुम कट्ठे हो जाओ यार, वो कट्ठे रहे वो की कहने कैप्टन साहब कहते मैं पंजाब का शेर हाँ, हिम्मत केजरीवाल दिल तो आके पंजाब पटियाले तो लड़े, क्योंकि मैं पंजाब का शेर हाँ, हिम्मत केजरीवाल मेरे विरुद्ध पटियाले तो लड़े। कैप्टन साहब थोड़े का शिकार शिकूर खेलने में काफी ध्यान है, ये शेर दूजे जानवर घरे बुला हों भी वो शेर मुंह भेजो मैं खाने हूँ, अच्छा शेर हमला करता हूँ ना, शेर बाहर निकलता हूँ ना, नाले दिल्ली वाले कही जाने नाले कहते आगे लड़े, मैं थोड़ी कहना मैं चैलेंज करता मीडिया सामने आज कैप्टन साहब जी हिम्मत का जलालाबाद तो आज तेने कट्ठे लड़ा नहीं उतो तक भी जला रहे हैं ना उतो रड़े हुए नहीं सारे आप सर हूँ मैं इंटेलिजेंस को खबर आई है कि कैप्टन की बादल में मीटिंग हुई है दिल्ली, कहते भी बहुत ज्यादा गल फैल गई आप रड़े हुए किमें करिए, एक दो दिन शायद कैप्टन अमरिंदर सिंह दूजी सीट ला रहा, दो सीटों लड़ूगा लंबी लंबी पर कहना मैं कागज भर देना मेरे विरुद्ध कर दस मैं तेन कुछ नहीं, इन्हें इंज लगू मैं भी बादल के विरुद्ध ला रही लोट कर लिया हूँ तुम आह हालत है इन्होंने हूँ असं सुते पे होंगे खास तौर पर वह घर जिन्हें सड़क तो नजर आने रातों रात साढ़े घर की गलत लिखे मेरे चाहता है पंजाब कर दी सरकार, मैं घर आता पुछ लो चाहते नहीं असल मैं दसा चाहता है पंजाब की है चाहता है पंजाब कैप्टन की हार लगातार तीजी बार रात मैं जलालाबाद से कल सारा दिन तुम देखा होना फेसबुक पर जलालाबाद से लोहड़िया जी लोहड़िया भी गया धूमिया से तेल पा के आया बिच ये कह के कि ईश्वर आ दलिद्र जा दलिद्र दी जड़ चुल्हे पा लोगों सारा पता ईश्वर कौन है दलिद्र कौन है हूँ भी करो शिकायत कहीं भड़का लिया भड़का बस ये हल गए कहते बादल साहब की कहते आम आदमी पार्टी हिंसा को बढ़ावा दे रही है ल ਉਹੀ ਗੱਲ ਹੈ ਤਾਂ ਜਿਹਨੂੰ ਤਾਲਿਬਾਨ ਕਹੇ ਅੱਤਵਾਦ ਖਤਮ ਕਰਨਾ ਆ ਵਿਧਾਨ ਸਭਾ ਚ ਬਾਦਲ ਸਾਹਿਬ ਤੁਹਾਡੀ ਮੈਮਰੀ ਚਲੋ ਬਜ਼ੁਰਗ ਹੋ ਤੁਸੀਂ ਹੈ ਇਹ ਉਮਰ ਚ ਬੰਦਾ ਭੁੱਲ ਭੱਲ ਵੀ ਜਾਂਦਾ ਬਿਰਸਾ ਸਿੰਘ ਬਲਟਵਾ ਕੀ ਕਹਿੰਦਾ ਸੀ ਅੱਤਵਾਦੀ ਸੀ ਅੱਤਵਾਦੀ ਹਾਂ ਅੱਤਵਾਦੀ ਹੋਊਗਾ ਇਹ ਕੈਂਡਲ ਮਾਰਚ ਹੈ ਸ਼ਿਵ ਲਾਲ ਡੋਡਾ ਜਿਹਨੇ ਇੱਕ ਦਲਿਤ ਦੀਆਂ ਦੋਨੇ ਲੱਤਾਂ ਦੋਨੇ ਬਾਹਾਂ ਵੱਢ ਕੇ ਆਪਣੇ ਫਾਰਮ ਹਾਊਸ ਨੂੰ ਹੱਤਿਆ ਕੀਤੀ ਉਹ ਜੇਲ੍ਹ ਚ ਉਹਨੂੰ
मीटिंग कर दो रात नूं कोड लगने वाले दिन रात नूं 25 लीटर अकाली दल दे फड़े गए वो भी करन गए सिक्के सिकंदर मलूका पुलिस मुलाजमान नूं मामा भैण ने गाला करदा जिस दिन मोदी आया सी बठिंडे कहिंदा मैं तुहाडे थप्पड़ मारूंगा ओहदी वीडियो पई है अपने हाथी बेरोजगार नूं कुटदा है उदों कित्थे सी बादशाह तुसीं जिहड़े मुंडे ने थानेदार मारे अपनी धी दी बचाउंदा डेड बॉडी ते परे बाजार च हिक ते पैर रख के पेटरजीत मजीठिया जिंदाबाद दे नारे ला के गया बाल साहब आपके बारे सोचो सारे गुंडे तुसीं भर्ती किए हुए आम आदमी पार्टी का रंग जिहड़ा झंडे का चिट्टा है चिट्टा शांति का संदेश हुंदा है हुण तुसीं साडे ते आ गए सो इन्हां नूं पतला हट पिछले एक महीने दियां खबरां कढ लो मैं ज्यादा दो देर दूर जाना कैप्टन का बयान आया कोई बादल के बोल है जी बादल का कैप्टन बोल बस तिना कोई दोनों एक ही चल रहा है अरविंद केजरीवाल आम आदमी पार्टी भगवान भगवान अरविंद केजरीवाल आम आदमी पार्टी 40 मिनट का भाषण होंगे 32 मिनट साढ़े बारे बोलते हैं जाते हुए मीटिंग कहते हैं आम आदमी पार्टी कोई वजूद नहीं जो साढ़ा वजूद नहीं है ना कोई लेना साढ़ा फिर हाँ 2 मिनट जगा रहे हैं कैप्टन दी ऐड दा खर्चा मजीठिया दे रहा है देखो आप चढ़े हुए इन्होंने खानदान वाले चानना पा पहला किसी ने चानना पाए नहीं आप विक्रमजीत मजीठिया के खानदान बारे दस दिना थोड़ा 13 अप्रैल 1919 जलियांवाले बाग के जनरल डायर ने 3000 बंदा भुन के रखता खूह भरते उ लहू न 3000 बंदा मार के शाम रात को डिनर कितने किया मजीठिए के घर सर सुंदर सिंह मजीठिए रेड वाइन के पैग चले सी चीयर्स लै और उसको बाद उन्होंने दरबार साहब तो सुरूपा दवाता जनरल डायर ने माफ करवाता कि हालात इदा बन गए सीधा कसूर नहीं इन्हें तो की उम्मीद कर दे खानदानी बता रहे हैं ये कहीं दसा किसी ने दस का फर्ज कैप्टन का बनता से बच्चा चल भी जाने हूँ इन्ना फर्ज दस दें पटियाला हरियाणा कितों शुरू हुई है अहमद शाह अब्दाली तो उन्हें दिखती सी अहमद शाह कर जिहड़ा आला सिंह सी ही वाज़ हाईवे रॉबर राहगीरां लुटते हुंदे सी अहमद शाह अब्दाली लुट के जो दिल्ली नूं जांदा हुंदा सी वापस तक जिहड़े सिंह सी खालसे सी ओह उन्हां दी फौज नूं लुट लैंदे सी ते गरीबां च वंड दिंदे सी जो 4-5 वारी इदां होया अहमद शाह अब्दाली कहिंदा मेरी फौज नूं कौन लुट लैंदा आला सिंह ने मुखबरी कीती आ लुटदे ने उहने फड़ ले फड़ के मारते इसे इनाम वजो अहमद शाह अब्दाली ने पटियाले वाला राज दित्ता है उत्थे अहमद शाह अब्दाली का अज भी झंडा लग्या हुआ जाके महल च अहमद शाह अब्दाली कौन है जिन्हें सिखी का सब तो वह नुकसान किया सिखा वो दूजे नंबर से चला गया पहले नंबर से बाल साहब आ गए हाँ भगत सिंह राजगुरु सिंह करतार सिंह सराबे वर्गे ऊधम सिंह वर्गे हजारा योधे लाला लाजपत राय वर्गे जिन्हें कटन ले शहीद हो गए शीश महल से उन्होंने बुत लगे एलिजाबेथ 1 एलिजाबेथ 2 एलिजाबेथ 3 गोरियां दे फंक्शनां जांदे ने आ खानदान ने पहले दस्सा कि तुम किसी ने दस देंगे आपस च सुबीरों कट्ठे रहो एक का रखियो बस हुण इल्जाम लाउंदे ने मेरी 7-8 साल पुरानी कोई रोटी खाने की वीडियो नूं स्लो मोशन च करके स्लो करके ना स्पीडो दी वो वीडियो पा दी कहिंदा देखो पहुंच मां रोटी खांदा मैं कहा रोटी खांदा थोड़े वांगू रेता बाजरी तां नहीं खांदा लहू तो नहीं पीता लोगों का बदनाम कर रहे हैं मैं पोलिटिकली डैमेज करना चाहनी हूँ पाओ वीडियो फिर 2.5 साल हो गए एमपी बने 5 करोड़ रुपए एक एमपी एक हल्के मिलता है एक साल का एक रुपया भी रेशम का मेरे ना ला दे मैं चौंक च खड़ा के गोली मार दिया पाओ वीडियो मजाक बना लिया मैं दिन च 5-5 रैलियां करता ए तो बाद मैं डेराबसी के पिंड जाना उस बाद मैं राजपुरे के पिंड उस बाद पटियाले का पिंड रात के 9:30 बजे मैं लाइव होना हर रोज आ देखो आ कालियां सहीं पै गई डॉक्टर कहना नींद मैं क्या उही तो है नहीं
ਦੋ ਤਿੰਨ ਘੰਟੇ ਸੌਂਦਾ ਉਹ ਵੀ ਕਾਹਦਾ ਸੌਂਦਾ, ਸੁਪਨੇ ਚ ਕਮੀਜ਼ ਠੀਕ ਨਾਲ ਹੀ ਲੜੀ ਜਾਂਦਾ ਉਹ ਸਾਰਾ ਦਿਨ ਜੋ ਤੁਸੀਂ ਸੁਪਨੇ ਚ ਤੁਰ ਗਿਆ ਹੋਣਗੇ। ਹੁਣ ਵੀ ਲਾਈਵ ਚੱਲ ਰਿਹਾ ਫੇਸਬੁੱਕ ਤੇ, ਹੁਣ ਵੀ ਦੇਖ ਰਹੇ ਲੱਖਾਂ ਲੋਕ ਆ ਫੇਸਬੁੱਕ ਰਾਹੀਂ। ਸ਼ੁਕਰ ਆ ਫੇਸਬੁੱਕ ਵਾਲਾ ਅਮਰੀਕਾ ਚ ਰਹਿੰਦਾ ਹੈ, ਪੰਜਾਬ ਚ ਹੁੰਦਾ ਭੁੱਕੀ ਦੇ ਪਰਚਾ ਪਾ ਕੇ ਅੰਦਰ ਕੀਤਾ ਉਹਨੇ। ਹਾਂ ਫੇਸਬੁੱਕ ਦਾ ਨਾਂ ਹੁੰਦਾ ਸੀ ਆਰਬਿਟ ਫੇਸਬੁੱਕ, ਨੰਨੀ ਸ਼ਾਨ ਟਵਿੱਟਰ, ਚਿੱਟਾ ਵਟਸਐਪ, ਇਹ ਹੋਣੇ ਸੀ ਇਹਨਾਂ ਦਾ। ਹਾਂ ਬਾਦਲ ਗੂਗਲ ਈਮੇਲ ਆਈ ਡੀ ਵੀ ਹੋਣੀ ਸੀ ਬਾਦਲ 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 ਡੋਟ ਐਟ ਦਾ ਰੇਟ ਆਫ ਦਾ ਬਾਦਲ ਡੋਟ ਕੋਮ ਆਪਦੀ ਕਿਕਲੀ ਵੀ ਸੁਣਾਓ, ਨਵੀਂ ਲਿਖ ਲਈ ਕੋਈ ਵੀ ਸੁਣਾਓ, ਜਿੰਨਾ ਚਿਰ ਕਿਕਲੀ ਤੇ ਫਿਰੀ ਜਾਣੀ ਹੁੰਦੀ ਹੈ ਨਵੀਂ ਲਿਖੀ ਨੂੰ, ਘਰ ਦੀ ਖੇਤੀ ਹੈ ਉਹ ਕੈਸਟਾ ਸੀ ਲਿਖ ਲਓ, ਸਾਡੀਆਂ ਪੜ੍ਹਾਸਤਾ ਕਿਤੇ ਕੱਢਣੀ ਹੋਈ ਹੈ। ਸਵੀਰੋ ਆਪਣਾ ਤਾਂ ਚੋਣ ਨਿਸ਼ਾਨ ਵੀ ਬੜਾ ਸੌਖਾ ਹੈ, ਕਿਸੇ ਦੱਸਣ ਦੀ ਲੋੜ ਹੀ ਨਹੀਂ, ਮਾਵਾਂ ਭੈਣਾਂ ਦੱਸਣ ਦਾ ਬਿਲਕੁਲ ਹੀ ਲੋੜ ਨਹੀਂ, ਉਹ ਤਾਂ ਤੜਕੇ ਤੜਕੇ ਹਨੇਰੇ 'ਚ ਹੀ ਭਾਲ ਲੈਂਦੇ ਆ, ਪੰਜ ਵਜੇ ਵੀ ਕਿੱਥੇ ਜੇ ਪਿਆ ਝਾੜੂ, ਤੁਸੀਂ ਬਹੁਤਾ ਕੁਛ ਨਾ ਹੋ ਆਰਸ਼ਨ ਮਾਰੋ, ਜੇ ਦਾਰੂ ਦੂਰੂ ਪੀ ਕੇ ਜਾਵਾਂ ਆਥਣੇ ਵੀ ਭਾਲ ਲੈਂਦੀਆਂ ਨੇ, ਕੰਮ ਆਥਣੇ ਵੀ ਉਹੀ ਆਉਂਦਾ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਇਸ ਝਾੜੂ ਨਾਲ ਪੰਜਾਬ ਤੇ ਉਸ ਤੋਂ ਬਾਅਦ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਸੋ ਵੀਰੋ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕਹਿੰਦੇ ਆਮ ਆਦਮੀ ਪਾਰਟੀ 2017 'ਚ ਕਿੰਨੀਆਂ ਸੀਟਾਂ ਜਿੱਤੂਗੀ, ਮੈਂ ਕਿਹਾ ਜੀ ਨੇਰੀ ਤੋਂ ਪਹਿਲੀ ਕਿੰਨੇ ਦੱਸਦੀ ਵੀ ਕਿਹੜੇ ਕਿਹੜੇ ਦੱਸ ਦੇਣਗੇ, ਤਾਲੀਆਂ ਦੇ ਜਵਾਈ ਉਹਨਾਂ ਦੇ ਭਾਈ ਵੱਡੇ ਵੱਡੇ ਬੋਰਡ ਇਹ ਸਭ ਡਿੱਗਣਗੇ ਤੇ ਕੰਵਰ ਸੰਧੂ ਹੋਰਾਂ ਵਰਗੇ ਛੋਟੇ ਛੋਟੇ ਗੇਂਦੇ ਦੇ ਪੋਤੇ ਇਸ ਵਾਰ ਸੁਵੀਰੋ ਇਹੋ ਜਿਹੇ ਬੰਦਿਆਂ ਨੂੰ ਭੇਜੋ ਜਿਹੜੇ ਤੁਹਾਡੀ ਗੱਲ ਕਰਨ, ਜਿਹਨਾਂ ਨੂੰ ਗੱਲ ਕਰਨ ਦਾ ਪਤਾ ਹੋਵੇ, ਜਿਹੜੇ ਮਸਲੇ ਨੂੰ ਅੰਦਰੋਂ ਜਾਣਦੇ ਹੋਣ। ਸੰਧੂ ਸਾਹਿਬ ਕਿੰਨੇ ਚਿਰਾਂ ਤੋਂ ਪੱਤਰਕਾਰੀ, ਉਹ ਵੀ ਪੱਤਰਕਾਰੀ ਚਮਚਾਗਿਰੀ ਵਾਲੀ ਨਹੀਂ, ਦੂਜੀ ਪੱਤਰਕਾਰੀ, ਕਿ ਕਿਸ ਤਰ੍ਹਾਂ ਮਸਲੇ ਨੇ, ਕਿੱਦਾਂ ਕਿੱਥੇ ਸਕੈਮ ਹੋਏ ਨੇ ਉਹ ਕੱਢਦੇ ਰਹੇ ਨੇ, ਭਾਵੇਂ ਡੀ ਐਨ ਨਾਈਟ ਸੀ, ਭਾਵੇਂ ਹਿੰਦੁਸਤਾਨ ਟਾਈਮ ਸੀ, ਟ੍ਰਿਬਿਊਨ ਸੀ। ਸੋ ਇਹ ਇਹਨਾਂ ਦਾ ਅੰਦਾਜ਼ ਹੈ, ਕਿਉਂ ਪੱਤਰਕਾਰੀ ਉਹ ਹੈ ਚੌਥਾ ਖੰਭਾ ਕਹਿੰਦੇ ਪੱਤਰਕਾਰੀ ਨੂੰ, ਇਹ ਪੀ ਟੀ ਸੀ ਵਾਲੀ ਪੱਤਰਕਾਰੀ ਨਹੀਂ ਹੈਗੀ, ਤੜਕੀ ਲੱਗੇ ਨੇ ਬਾਦਲ ਬਾਦਲ ਬਾਦਲ, ਵੱਡਾ ਬਾਦਲ ਛੋਟਾ ਬਾਦਲ, ਬੀਬੀ ਬਾਦਲ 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 ਬਾਦਲ, ਫਿਰ ਵੱਡਾ ਬਾਦਲ, ਫਿਰ ਛੋਟਾ ਬਾਦਲ, ਫਿਰ ਬੀਬੀ ਬਾਦਲ, ਇਹ ਸਨ ਹੁਣ ਤੱਕ ਦੇ ਬਾਦਲ, ਬਾਕੀ ਬਾਦਲ ਲੱਗ ਕੇ ਫਿਰ ਹਾਜ਼ਰ ਹੋਵਾਂਗੇ, ਉਹ ਤੱਕ ਲਈ ਦੇਖਦੇ ਰਹੋ, ਨਾਲੇ ਕਰਦੇ ਰਹੋ ਬਾਦਲ ਬਾਦਲ, ਲੈ ਕੁਛ ਹੋਰ ਵੀ ਦਿਖਾ ਦਿਓ, 24 ਘੰਟੇ ਇਸ ਕੰਮ ਤੇ ਲੱਗੇ, ਜਿੰਨਾ ਮਰਜ਼ੀ ਸਾਨੂੰ ਬਦਨਾਮ ਕਰ ਲੈ, ਮਾਰ ਝੂਠ ਦੀਆਂ ਮਾਰਾਂ ਹੋਏ ਸੁਖਵੀਰ ਸਿਆਂ, ਜਿੰਨਾ ਮਰਜ਼ੀ ਸਾਨੂੰ ਬਦਨਾਮ ਕਰ ਲੈ, ਮਾਰ ਝੂਠ ਦੀਆਂ ਮਾਰਾਂ ਹੋਏ ਸੁਖਵੀਰ ਸਿਆਂ, ਜਦੋਂ ਪੱਟ ਦਿਆਂਗੇ ਅੱਜ ਤੈਨੂੰ ਦੱਸੀਏ, ਪੀ ਟੀ ਸੀ ਚੈਨਲ ਦੀਆਂ ਤਾਰਾਂ ਹੋਏ ਸੁਖਵੀਰ ਸਿਆਂ, ਆਪਣੇ ਆਪ ਲੋਕ ਜਦੋਂ ਹੋਣ ਇਕੱਠੇ, ਪਲਟ ਦੇਣ ਸਰਕਾਰਾਂ ਹੋਏ ਸੁਖਵੀਰ ਸਿਆਂ, ਪਾਲਾ ਝੂਠੇ ਪਰਚੇ ਜਿੰਨੇ ਤੈਥੋਂ ਪੈਂਦੇ, ਹਰ ਜ਼ੁਲਮ ਲਈ ਤਿਆਰ ਆ ਹੋਏ ਸੁਖਵੀਰ ਸਿਆਂ, ਪਰ ਸੌ ਗੁਰੂ ਦੀ ਹਰ ਜ਼ੁਲਮ ਦਾ ਹਿਸਾਬ ਲਵਾਂਗੇ, 4 ਫਰਵਰੀ 2017 ਹੋਏ ਸੁਖਵੀਰ ਸਿੰਘ। ਸੋ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਆਪਣਾ ਰਿਆਸਤਾਂ ਬਣਾ ਲਈਆਂ, ਢੀਂਡਸਾ ਰਿਆਸਤ, ਭੱਠਲ ਰਿਆਸਤ, ਭੂੰਦੜ ਰਿਆਸਤ, ਮਲੂਕਾ ਰਿਆਸਤ, ਲੰਗਾਹ ਰਿਆਸਤ, ਅਡੜ ਰਿਆਸਤਾਂ ਬਣਾ ਲਈਆਂ, ਇਹ ਐਤਕੀ ਟੁੱਟਣਗੇ। ਵੱਡੇ ਵਾਲ ਸਾਹਿਬ 90 ਸਾਲ ਦੀ ਉਮਰ ਹੈ, ਬਜ਼ੁਰਗ ਨੇ, ਉਹ ਮੇਰੇ ਬਾਰੇ ਬੋਲ ਰਹੇ ਨੇ, 20 ਮਿੰਟ ਮੇਰੇ ਦਿਲ ਆਉਂਦੇ ਅੱਜ ਕੱਲ੍ਹ, ਪਹਿਲਾਂ ਹੀ ਦੱਸੋ 90 ਸਾਲ ਦਾ ਬਜ਼ੁਰਗ 35-40 ਸਾਲ ਦੇ ਜਵਾਕ ਬਾਰੇ ਬੋਲਣਾ ਚੰਗਾ ਲੱਗਦਾ, ਮੈਂ ਤਾਂ ਆਪ ਤੋਂ ਵੀ ਥੱਲੇ ਹਾਂ, ਜੇ ਪਹਿਲਾਂ ਗੁਰੂ ਮੈਂ ਬੋਲ ਪਿਆ ਫਿਰ ਬੁੜੇ ਦੀ ਕੀ ਰਹੂਗੀ, ਅਗਰ ਭਗਵੰਤ ਮਾਨ ਤਾਂ ਨਾ ਮੈਂ ਸੁਖਵੀਰ ਵਾਲ ਕਿੰਨਾ ਕੁ ਪੁਰਾਣਾ ਸੀ, ਜਦੋਂ ਪ੍ਰਧਾਨ ਬਣਾ ਤਾਂ ਸੁਣ ਨਿਕਲ ਜਾਂਦਾ, ਕੁਰਬਾਨੀਆਂ ਵਾਲੇ ਬੈਠੇ ਸੀ ਹੋਰ ਸੀਨੀਅਰ, ਉਹਦੇ ਕੋਲ ਕਿਹੜਾ ਤਜਰਬਾ ਸੀ, ਅੱਛਾ ਆਪਦੇ ਵਾਲੇ ਜਾਂਦੇ ਤਜਰਬੇ ਕਾਲ, ਆਮ ਲੋਕ ਕਹਿੰਦੇ ਪੁੱਤ ਨਵੇਂ
ਉਹ ਗੱਲ ਹੋ ਗਈ ਅਗਰ ਸਾਡਾ ਪੁੱਤ ਟੌਮੀ ਤੁਹਾਡਾ ਪੁੱਤ ਤਕਦੀਰ ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਹੈ ਪੱਤ ਚੜ ਗਏ ਪੁਰਾਣੇ ਬਾਦਲ ਸਾਹਿਬ ਰੁੱਤ ਨਵਿਆਂ ਦੀ ਆਈ ਹੈ ਨਵੇਂ ਇਹਨਾਂ ਦੀ ਆਈ ਸੋ ਵੀਰੋ ਇਹਨਾਂ ਨੇ ਆਪਣੇ ਧੀਆਂ ਪੁੱਤ ਸੈੱਟ ਕੀਤੇ ਹੈ ਸ਼੍ਰੋਮਣੀ ਅਕਾਲੀ ਦਲ ਐਸ ਏ ਡੀ ਨਾਓ ਡੇਜ ਇਹਦੀ ਫਾਰਮ ਚੇਂਜ ਹੋ ਗਈ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਐਸ ਏ ਡੀ ਨਹੀਂ ਹੈਗਾ ਐਸ ਏ ਡੀ ਦਾ ਮਤਲਬ ਅੱਜ ਕੱਲ੍ਹ ਸਨ ਐਂਡ ਡੈਡ ਹੈ ਪਿਓ ਤੇ ਪੁੱਤ ਜੋੜੀਆਂ ਬਣਾਉਂਦੇ ਗਿਣਾ ਗਿਣਾ ਦੇਣਾ ਕਿੰਨੀਆਂ ਨੇ ਪ੍ਰਕਾਸ਼ ਸਿੰਘ ਬਾਦਲ ਉਹਦਾ ਮੁੰਡਾ ਸੁਖਬੀਰ ਬਾਦਲ ਸੁਖਦੇਵ ਸਿੰਘ ਢੀਂਡਸਾ ਉਹਦਾ ਮੁੰਡਾ ਪਰਮਿੰਦਰ ਢੀਂਡਸਾ ਲੰਗਾਹ ਦਾ ਮੁੰਡਾ ਭੂਦੜ ਦਾ ਮੁੰਡਾ ਮਲੂਕੇ ਦਾ ਮੁੰਡਾ ਚੰਦੂ ਮਾਰੇ ਦਾ ਮੁੰਡਾ ਸ਼ਾਂਜੀ ਢਿੱਲੋਂ ਦਾ ਮੁੰਡਾ ਤੋਤੇ ਦਾ ਮੁੰਡਾ ਬ੍ਰਹਮਪੁਰੇ ਦਾ ਮੁੰਡਾ ਰਤਨਜਨ ਵਾਲੇ ਦਾ ਮੁੰਡਾ ਨਿਰਮਲ ਕਾਲੋ ਦਾ ਮੁੰਡਾ ਚੰਦੀ ਕਟਵਾਲ ਦਾ ਮੁੰਡਾ ਭਾਵੇਂ ਇੱਧਰੋਂ ਉੱਧਰੋਂ ਗੋਦ ਲੈਣੇ ਪੈਣ ਪਰ ਜੋੜੀਆਂ ਜ਼ਰੂਰ ਬਣਾਉਂਦੇ ਆ ਜੀ ਆ ਜੂਗੀ ਤੁਹਾਡੀ ਵਾਰੀ ਤੁਹਾਡੇ ਧੀਆਂ ਪੁੱਤਾਂ ਦੀ ਵਾਰੀ ਆ ਜੂਗੀ ਨਹੀਂ ਆਉਂਦੀ ਆਮ ਆਦਮੀ ਪਾਰਟੀ ਤੁਹਾਡੇ ਚੋਂ ਨਿਕਲੀ ਹੈ ਇਹ ਦੇਊਗੀ ਵਾਰੀ ਹੈ ਮੈਂ ਗਿਣਾ ਦਿੰਦਾ 27 ਸਾਲ ਦੀ ਰੁਪਿੰਦਰ ਰੂਬੀ 27 ਸਾਲ ਦੀ ਕੁੜੀ ਬਠਿੰਡਾ ਰਿਜ਼ਰਵ ਹੈ ਦਿਹਾਤੀ ਬਠਿੰਡਾ ਰੂਰਲ ਸੀਟ ਲੜ ਰਹੀ ਹੈ ਜਿਹੜੀ LLM ਕਰਕੇ PhD ਕਰਦੀ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹੋਸਟਲ 'ਚ ਬੈਠੀ ਸੀ ਉਹ ਵਾਰਡਨ ਨੇ ਆ ਕੇ ਦੱਸਿਆ ਤੇਰਾ ਕਾਲੀ ਮੇਨ 'ਤੇ ਨਾ ਚਲੀ ਜਾਂਦਾ ਤੈਨੂੰ ਟਿਕਟ ਮਿਲ ਗਈ ਤੂੰ ਜਾ ਸਕਦੀ ਹੈ 84 ਦਾ ਮੁੰਡਾ ਗੁਰਪ੍ਰੀਤ ਲਾਪਰਾ ਜਿਹਦਾ ਬਚਪਨ ਕਾਨੇ ਦੀ ਛੱਤ ਥੱਲੇ ਬੀਤਿਆ ਪਾਇਲ ਰਿਜ਼ਰਵ ਤੋਂ ਲੜ ਰਿਹਾ ਸੰਤੋਖ ਸਿੰਘ ਸਲਾਣਾ ਬਸੀ ਪਠਾਣਾ ਤੋਂ ਲੜ ਰਿਹਾ 2002 ਮਾਡਲ ਦੀ ਮੋਟਰਸਾਈਕਲ ਦਾ ਮਾਲਕ ਹੈ ਕਾਰ ਨਹੀਂ ਹੈਗੀ ਛੋਟੇ ਜਿਹੇ ਘਰ 'ਚ ਰਹਿੰਦਾ ਆ ਨਾਲ ਤੁਹਾਡੇ ਗੁਆਂਢ 'ਚ ਅਮਰਜੀਤ ਟੈਕਸੀ ਡਰਾਈਵਰ ਹੈ ਰੋਪੜ ਤੋਂ ਲੜ ਰਿਹਾ ਬੇਰੁਜ਼ਗਾਰ ਲਾਈਨਮੈਨ ਦੁਨੀਆਂ ਦਾ ਨੇਤਾ ਜਿਹਦੇ ਸਿਰ 'ਚ 7 ਟਾਂਕੇ ਲੱਗੇ ਹੋਏ ਨੇ ਇਹਨਾਂ ਤੋਂ ਕੁੱਟਾਂ ਖਾਧੀਆਂ ਜਿਹਨੇ ਕਦੇ ਕਿਤੇ ਜਾ ਕੇ ਲੈ ਗਏ ਜੇ ਕਦੇ ਕਿਤੇ ਲੈ ਗਏ ਪਿਰਮਲ ਸਿੰਘ ਖਾਲਸਾ ਭਦੌੜ ਰਿਜ਼ਰਵ ਤੋਂ ਲੜ ਰਿਹਾ ਸਿਰਫ ਬੱਕਰੀਆਂ ਦਾ ਮਾਲਕ ਕੁਲਵੰਤ ਪੰਡੋਰੀ ਮਹਿਲ ਕਲਾਂ ਲੜ ਰਿਹਾ ਪ੍ਰਿੰਸੀਪਲ ਬਲਦੇਵ ਸਿੰਘ ਆਜ਼ਾਦ ਮਲੋਟ ਲੜ ਰਿਹਾ ਜਿਹੜਾ ਪਿਛਲੇ 20 ਸਾਲ ਤੋਂ ਕੁੜੀਆਂ ਨੂੰ ਮੁਫ਼ਤ ਵਿੱਦਿਆ ਦੇ ਰਿਹਾ ਆ ਤੁਹਾਡੇ ਗੁਆਂਢ 'ਚ ਬਲਾਚੌਰ ਤੋਂ ਬ੍ਰਿਗੇਡੀਅਰ ਰਾਜਕੁਮਾਰ ਲੜ ਰਿਹਾ ਕੌਣ ਹੈ ਰਾਜਕੁਮਾਰ ਬ੍ਰਿਗੇਡੀਅਰ ਜਿਹਨੇ ਕਸਾਬ ਨੂੰ ਇੰਟੈਰੋਗੇਟ ਕੀਤਾ ਸੀ ਜਿਹਨੂੰ ਅਮਰੀਕਾ ਨੇ ਬੁਲਾਇਆ ਸੀ ਕਿ 911 ਜਦੋਂ ਨੇ ਵਰਲਡ ਟ੍ਰੇਡ ਸੈਂਟਰ ਵਾਲਾ ਹਮਲਾ ਹੋਇਆ ਸੀ ਕਿ ਆਪਾਂ ਸਿਕਿਉਰਿਟੀ ਦੇ ਸਾਰੇ ਵਰਲਡ ਵਿੱਚ ਚੰਗੇ ਬੰਦੇ ਨੂੰ ਬੁਲਾਈ ਇਹੋ ਜਿਹੇ ਬੰਦੇ ਲੜ ਰਹੇ ਕਮਰ ਸੰਧੂ ਮੰਨਿਆ ਪਰਮੰਨੇ ਪੱਤਰਕਾਰ ਕਿ ਤੁਹਾਡੇ ਤੋਂ ਇੱਥੇ ਲੜ ਰਿਹਾ ਇਹਨਾਂ 'ਚ ਕੋਈ ਵੀ ਦੱਸੋ ਕਿਹਦਾ ਚਾਚਾ ਜਾਂ ਤਾਇਆ ਹੋਵੇ ਬੇਮਾਨ ਨਾਭੇ ਤੋਂ ਲੜ ਰਿਹਾ ਉਹਦੇ ਬਾਪ ਦੀ ਅੱਜ ਵੀ ਸਨੌਰ ਦੇ ਬੱਸ ਅੱਡੇ ਦੇ ਪੈਂਚਰ ਦੀ ਦੁਕਾਨ ਹੈ ਪੈਂਚਰ ਲਾਉਂਦਾ ਇਹੋ ਜਿਹੇ ਬੰਦੇ ਲੈ ਕੇ ਆਉਂਦਾ ਆਰਾਮ ਨਾਲ ਇਹਨਾਂ ਦੇ ਪੁੱਤ ਸੈੱਟ ਹੋਏ ਫੁੱਫੜ ਚੱਲ ਪੈਂਦੇ ਨੇ ਫਿਰ ਮਾਸੜ ਚੱਲ ਪੈਂਦੇ ਨੇ ਭੂਆ ਹਰ ਟੈਂਕੀ ਤੇ ਬਾਦਲ ਦੀ ਫੋਟੋ ਸਾਈਕਲ ਦੀ ਟੋਕਰੀ ਤੇ ਬਾਦਲ ਦੀ ਫੋਟੋ ਨੀਲੇ ਕਾਰ ਤੇ ਬਾਦਲ ਦੀ ਫੋਟੋ ਹੁਣ ਕਹਿੰਦੇ ਕਿ ਲੋਕ ਵਿਹਲੇ ਨੇ ਤਾਸ਼ ਖੇਡਦੇ ਨੇ ਕਹਿੰਦੇ ਬਹੁਤ ਸਾਰਾ ਤਾਸ਼ ਖੇਡਦੇ ਕਹਿੰਦੇ ਐਂ ਕਰਦੇ ਇੱਕ ਆਈਡੀਆ ਕੱਢ ਲਿਆ ਕਹਿੰਦੇ ਬਾਦਲ ਤਾਸ਼ ਵੰਡ ਦਿੰਦੇ ਆਪਾਂ ਸਾਰੇ ਪੱਤਿਆਂ ਤੇ ਆਪਾਂ ਆਪਣੇ ਲੀਡਰਾਂ ਦੀਆਂ ਫੋਟੋ ਲਾ ਦਿਓ ਮਸ਼ਹੂਰੀ ਹੋ ਗਈ ਉਹਦੇ ਨਾਲ ਹੁਣ ਤੁਹਾਨੂੰ ਬਾਦਲ ਤਾਸ਼ ਦੇਣ ਆਉਣਗੇ ਚਾਰੇ ਲੱਕਿਆਂ ਤੇ ਫੋਟੋ ਹੋਊਗੀ ਪ੍ਰਕਾਸ਼ ਸਿੰਘ ਬਾਦਲ ਦੀ ਚਾਰੇ ਬਾਦਸ਼ਾਹ ਤੇ ਸੁਖਬੀਰ ਬਾਦਲ ਦੀ ਬੇਗਮ ਬਾਰੇ ਸਾਰਿਆਂ ਨੂੰ ਪਤਾ ਹੀ ਹੈ ਮੇਰਾ ਮੂੰਹ ਨਾ ਹੀ ਖਿਲਾਓ ਤਾਂ ਚੰਗਾ ਹੈ ਰੌਲਾ ਗੋਲੇ ਦਾ ਚੱਲ ਰਿਹਾ ਚੰਦੂ ਮਾਦਲਾ ਕਹਿੰਦਾ ਸਭ ਤੋਂ ਵੱਡਾ ਗੋਲਾ ਮੈਂ ਹਾਂ ਢੀਂਡਸਾ ਕਹਿੰਦਾ ਹੁਕਮ ਦਾ ਗੋਲਾ ਮੈਂ ਹਾਂ ਮਲੂਕਾ ਕਹਿੰਦਾ ਮੈਂ ਹਾਂ ਭੁੰਦੋ ਇਹ ਤੁਹਾਨੂੰ ਕਲੀਅਰ ਹੋ ਜੂ ਬਾਕੀ ਆ ਤੁਹਾਡੇ ਵਾਲੇ ਛੋਟੇ ਮੋਟੇ ਆਹ ਰੋਜੀ ਬਰਕੰਦੀ ਹੋ ਰਹੀ ਹੈ ਜਾਂ ਸਾਦੇ ਛੋਟੇ ਵਾਲੇ ਨੇ ਇਹ ਭਾਈ ਦੁੱਖੀ ਦਿੱਖੀ ਮੇਲੇ ਚ ਮਰੂਦਾਂ ਨੂੰ ਕੌਣ ਪੁੱਛਦਾ ਤਾਂ ਸ਼ਮੰਦਲ ਤੋਂ ਪਹਿਲਾਂ ਦੱਸਣਾ ਪਿਆ ਕਰੂ ਇੱਕ ਪੱਤਾ ਘਾਟਾ ਜੀ ਰਾਮੂ ਵਾਲੀਆ ਉਹਦੀ ਥਾਂ ਤੇ ਇੱਕ ਭੱਬੂ ਪਾ ਲਿਆ ਜੀਤਮਿੰਦਰ ਸਿੱਧੂ ਦੂਜੇ ਪਾਸ ਤੋਂ ਲੈ ਕੇ ਤਾਸ਼ ਮੰਨਣ ਤੋਂ ਬਾਅਦ ਵੀ ਆਉਣਾ ਪਿਆ ਕਰੂ ਬੰਦਾ ਕਿਆ ਕਰੂ ਭੋਲੇ ਤਾਸ਼ ਪੈਂਠ ਲੋ ਪੱਤੇ ਜੁੜੇ ਹੋਏ ਨੇ ਚਾਰੇ ਤੋਤੇ ਮੇਰੇ ਕੋਲ ਆ ਗਏ ਮੈਂ ਕਰੂ ਕੀ ਇਹਨਾਂ ਦਾ ਦੂਜਾ ਕਹੂਗਾ ਗੁਰਦੇਵ ਤੂੰ ਤੋਤੇ ਨੂੰ ਰੋਂਦਾ ਵਾ ਧੰਨ ਜਿਗਰਾ ਮੇਰਾ ਦੋ ਢੀਂਡਸੇ ਤੇ ਦੋ ਭੁੰਦਰ ਲਈ ਬੈਠਾ ਨਾ ਜਿੱਤਣ ਦੇਰ ਕਸਰੂ ਹੈ ਕੱਲਾ ਤਾਇਆ ਹੱਸੀ ਜਾਂਦਾ ਓਏ ਕੱਤੇ ਦੇਖ ਕੇ ਮੁੱਛਾਂ ਤੇ ਹੱਥ ਵੀ ਫਿਰ ਜਾਂਦਾ ਓਏ ਮੈਨੂੰ ਲੱਗਦਾ ਤੇ ਕੋਈ ਜਗੀਰ ਕੌਰ ਹੈ ਆਹ ਬੁਲਵਾਲ ਨੂੰ ਚਲੋ ਸ਼ੁਕਰ ਉਸ ਪਰਮਾਤਮਾ ਦਾ ਪਰਵਤਗਾਰ ਦਾ ਮੇਰੇ ਭਾਂਡੇ ਸਹੀ ਤੁਹਾਡੇ ਉਦਾਸ ਚਿਹਰੇ ਤੇ ਥੋੜਾ ਜਿਹਾ ਹਾਸਾ ਤਾਂ ਆਇਆ ਨਹੀਂ ਸਰਕਾਰਾਂ ਨੇ ਸਭ ਤੋਂ ਹਾਸੇ ਖੋਲੇ ਜੀ 30 ਸਾਲ ਦੇ ਜਵਾਕਾਂ ਨੇ ਦਾੜੀਆਂ ਚਿੱਠੀਆਂ ਹੋ ਗਈਆਂ ਬਾਣੀ 'ਚ ਲਿਖਿਆ ਚਿੰਤਾ ਚ ਫਸਮਾਨ ਅਸੀਂ ਗਰੀਬ ਹੋ ਗਏ ਆ ਇੱਥੇ ਹੋਟਲ ਬਣਾਇਆ ਹਾਂ ਤੁਹਾਡੇ ਇਲਾਕੇ 'ਚ 20 ਏਕੜ 'ਚ ਸੁੱਖ ਵਿਲਾਸ ਇੱਕ ਰਾਤ ਦਾ ਕਿਰਾਇਆ ਕਿੰਨਾ ਸੁਖਬੀਰ ਵਾਲਾ ਹੋਟਲ ਹੈ
ਇੱਕ ਰਾਤ ਦਾ ਕਿਰਾਇਆ ਇੱਕ ਕਮਰੇ ਦਾ 5 ਲੱਖ ਰੁਪਈਆ, ਰੇਅਰੈਸਟ ਆਫ ਰੇਅਰ ਹੋਟਲ ਦੇ ਵਿੱਚ ਆਉਂਦਾ ਵਾ। ਪ੍ਰਾਈਵੇਟ ਸਵਿਮਿੰਗ ਪੂਲ ਨੇ ਹਰ ਕਮਰੇ ਦੇ, ਪ੍ਰਾਈਵੇਟ ਜਿੰਮ। ਕਿੱਥੋਂ ਆਇਆ ਪੈਸਾ? ਉਹ ਪੈਸਾ ਉਹੀ ਹੈ ਜਿਹੜਾ ਤੁਹਾਡੇ ਪਿੰਡ ਦੇ ਸਕੂਲ 'ਚ ਲੱਗਣਾ ਸੀ, ਜਿਹੜਾ ਤੁਹਾਡੇ ਪਿੰਡ ਦੇ ਹਸਪਤਾਲ 'ਚ ਲੱਗਣਾ ਸੀ, ਜਿਹੜਾ ਤੁਹਾਡੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇ ਕੇ ਉਹਨਾਂ ਨੂੰ ਤਨਖਾਹ ਦੇਣ ਵੇਲੇ ਲੱਗਣਾ ਸੀ, ਉਹੀ ਪੈਸਾ। ਇੱਦਾਂ ਹੀ ਕੈਪਟਨ ਦੇ ਖਾਤੇ ਖੁੱਲ੍ਹੇ ਨੇ ਸਵਿਸ ਬੈਂਕਾਂ 'ਚ, ਵਾਪਸ ਚਲੇ ਗਏ ਨੇ। ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ 25 ਲੱਖ ਨੌਕਰੀਆਂ ਪੈਦਾ ਕਰਾਂਗੇ, ਮੁੰਡੇ ਕੁੜੀਆਂ ਦੇ ਹੱਥਾਂ 'ਚੋਂ ਟੀਕੇ ਖੋ ਕੇ ਟਿਫਨ ਫੜਾਵਾਂਗੇ। ਹਾਂਜੀ ਹਾਂ, ਤੜਕੀ ਲੱਗ ਜਾਂਦੀ ਨਾ ਸੁਨੀਲ ਬਾਦਲ ਪੀਟੀਸੀ ਦੀ ਗੱਪਾਂ, ਬੜੀ ਸੜਕਾਂ ਬਣ ਜਾਂਦੀਆਂ ਨੇ, ਸਕੂਲ ਭਰੀ ਜਾਂਦੇ ਨੇ। ਮੈਂ ਕਿਹਾ ਲੁੱਕ ਖਾਣ ਲੱਗ ਜੇ ਰੌਲਾ ਰੋਟੀ ਦਾ ਯਾਰ, ਸੜਕਾਂ ਤੁਹਾਡੀਆਂ ਬੱਸਾਂ ਵਾਸਤੇ ਬਣ ਗਈਆਂ ਨੇ ਜੀ, ਨਾਲੇ ਸੜਕਾਂ ਪ੍ਰਾਈਵੇਟ ਕੰਪਨੀ ਨੂੰ ਵੇਚ ਕੇ ਟੋਲ ਲੱਗ ਗਿਆ, ਤੁਹਾਡੇ ਵੀ ਲੱਗ ਗਏ ਇੱਥੇ ਜਗ੍ਹਾ ਜਗ੍ਹਾ ਟੋਲ ਪਲਾਜ਼ੇ ਲਾਤੇ, ਫੜੀ ਜਾਓ ਪੈਸੇ, ਆਉਂਦੇ ਤੋਂ 70 ਜਾਂਦੇ ਤੋਂ 80, 100, 200 ਹਰ ਸਾਲ ਵਧਾ ਦਿੰਦੇ ਆ। ਅਸੀਂ ਜਦੋਂ ਮੈਨੀਫੈਸਟੋ ਬਣਾ ਰਹੇ ਸੀ, ਡਿਸਕਸ਼ਨ ਹੋ ਰਹੀ ਸੀ ਸੰਧੂ ਸਾਹਿਬ ਦੇ ਹੈੱਡ ਨੇ ਸਾਡੇ ਮੈਨੀਫੈਸਟੋ ਕਮੇਟੀ ਦੇ, ਮੈਂ ਇਹ ਕਿਹਾ ਸੀ, ਮੈਂ ਪਾਰਲੀਮੈਂਟ 'ਚ ਮੁੱਦਾ ਠਾਇਆ ਸੀ, ਮੈਂ ਕਿਹਾ ਮੈਡਮ ਸਪੀਕਰ ਜਿਸ ਵੇਲੇ ਅਸੀਂ ਗੱਡੀ ਖਰੀਦਦੇ ਹਾਂ, ਕੋਈ ਵੀ ਕਾਰ ਖਰੀਦਦੇ ਹਾਂ, ਮਰੂਤੀ ਜੈਨ ਜਾਂ ਜੋ ਜਿਹੜੀ ਕੰਪਨੀ ਗੱਡੀ ਹੈ, ਉਹਦੀ ਕੀਮਤ ਮੁਤਾਬਕ 1 ਕਰੋੜ ਟੈਕਸ ਹੋਰ ਵੀ ਦਿੰਦੇ ਹਾਂ ਜੀ ਅਸੀਂ। ਕਿਆ ਲਮਸਾਨ ਹੈ ਜੀ ਰੋਡ ਟੈਕਸ? ਉਹ ਕਿਹੜੀਆਂ ਸੜਕਾਂ ਦਾ ਜੀ? ਫਿਰ ਜੇ ਅਸੀਂ ਸੜਕ ਕਿਰਾਏ 'ਤੇ ਲੈਣੀ ਹੈ ਇਹ 24 ਘੰਟਿਆਂ ਵਾਸਤੇ, ਫਿਰ ਉਹ ਕਿਹੜੀਆਂ ਸੜਕਾਂ ਦਾ ਪੈਸਾ ਲੈਣਾ? ਨਾ ਕੋਈ ਜਵਾਬ ਨਹੀਂ। ਪੂਰੀ ਦੁਨੀਆ ਘੁੰਮੀ ਇੱਧਰ, ਪੂਰੀ ਦੁਨੀਆ 'ਚ ਟੋਲ ਟੈਕਸ ਨੇ, ਪਰ ਅਲਟਰਨੇਟਿਵ ਹੈ, ਟੋਲ ਟੈਕਸ ਅਲਟਰਨੇਟਿਵ ਰੂਟ ਹੈ, ਜ਼ਰੂਰੀ ਨਹੀਂ ਹੈਗਾ। ਜੇ ਤੁਹਾਨੂੰ ਟਾਈਮ ਘੱਟ ਹੈ, ਤੁਹਾਡੇ ਕੋਲ ਛੇਤੀ ਜਾਣਾ, ਕਹਿੰਦੇ ਆ ਪੈਸੇ ਦੇ ਕੇ ਆਹ ਸੜਕ ਚੱਕ ਜਾਓ, ਅਦਰਵਾਈਜ਼ ਆਹ ਸੜਕ ਹੈ, ਇੱਥੇ ਜ਼ਰੂਰਤ ਹੈ, ਇਹ ਕਹਿੰਦੇ ਇੱਥੋਂ ਦੀ ਹੀ ਲੰਘੋ ਬਸ। ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਸਾਰੇ ਇਹਨਾਂ ਦੇ ਜਿਹੜੇ ਟੋਲ ਪਲਾਜ਼ਿਆਂ ਦੇ ਜਿਹੜੇ ਐਗਰੀਮੈਂਟਸ ਨੇ ਉਹਨਾਂ ਨੂੰ ਚੈੱਕ ਕੀਤਾ ਜਾਊਗਾ, ਰੂਲਸ ਐਂਡ ਰੈਗੂਲੇਸ਼ਨ ਮੁਤਾਬਕ ਜਿੰਨੇ ਵੀ ਗਲਤ ਨੇ ਸਾਰੇ ਟੋਲ ਪਲਾਜ਼ੇ ਚੱਕ ਕੇ ਖਤਮ ਕਰਾਂਗੇ, ਤੁਹਾਨੂੰ ਵੀ ਉਹਨੇ ਹੱਕ ਸਾਹਿਬ ਦਾ ਬੁਲੰਦ। ਸੁਵੀਰੋ ਇਕੱਠੇ ਰਹੋ, ਆਹੀ ਬੇਨਤੀ ਹੈ। ਉੱਧਰ ਕੀ ਹੋ ਰਿਹਾ ਜਲਾਲਾਬਾਦ? ਕੀ ਹੋ ਰਿਹਾ ਸੁਵੀਰ ਬਾਦ? ਕਿਤੇ ਪਿੰਡਾਂ 'ਚ ਗਿਆ, ਇੱਕ ਬਜ਼ੁਰਗ ਦੇ ਪੈਰੀ ਹੱਥ ਲਾਏ, ਕਹਿੰਦਾ ਬਜ਼ੁਰਗੋ ਪੈਰੀ ਪੈਣੇ, ਉਹ ਬਜ਼ੁਰਗ ਕਹਿੰਦਾ ਜਿਉਂਦਾ ਰਹੋ ਭਗਵੰਤ ਮਾਨ ਆ ਨਜ਼ਾਰੇ ਲਾ ਤਾ ਸ਼ੇਰਾ, ਉਹ ਜਵਾਨੀਆਂ ਮਾਣਿਆ ਮੁੰਡਿਆ। ਸੁਵੀਰ ਬਾਦ ਨੇ ਸੋਚਿਆ ਸ਼ਾਇਦ ਮੇਰਾ ਕਮਜ਼ੋਰ ਹੈ, ਮੈਨੂੰ ਭਗਵੰਤ ਮਾਨ ਸਮਝੀ ਜਾਂਦਾ, ਕਹਿੰਦਾ ਬਾਬਾ ਜੀ ਮੈਂ ਭਗਵੰਤ ਮਾਨ ਨਹੀਂ, ਮੈਂ ਸੁਖਬੀਰ ਬਾਦਲ। ਉਹ ਬਜ਼ੁਰਗ ਕਹਿੰਦਾ ਤੈਨੂੰ ਤਾਂ ਪਛਾਣ ਲਿਆ, ਆ ਪੈਰੀ ਹੱਥ ਭਗਵੰਤ ਮਾਨ ਕਰਕੇ ਲਾਉਣਾ, ਪਹਿਲਾਂ ਤਾਂ ਕਦੇ ਆਏ ਹੀ ਨਹੀਂ। ਦੇਖੋ ਰੱਬ ਦੀ ਰੰਗ ਪੈਰੀ ਹੱਥੋਂ ਲਈ ਆਸ਼ੀਰਵਾਦ ਮੈਨੂੰ ਮਿਲ ਜਾਂਦਾ। ਕਲਾਕਾਰਾਂ ਨੂੰ ਵੀ ਛੱਲਾ ਸੁਣਾ ਦੋ ਜੀ ਗੁਰਦਾਸ ਮਾਨ ਜੀ, ਮੈਂ ਅੱਗੇ 4 ਪ੍ਰੋਗਰਾਮ ਜਾਣਾ ਹੋ। ਸੁਵੀਰ ਇਹ ਸੱਤਾ ਤੇ ਨਸ਼ੇ 'ਚ ਨੇ, ਹੰਕਾਰ 'ਚ ਨੇ। ਪਿਛਲੇ ਦਿਨ ਕੀ ਹੋਇਆ? ਜਦੋਂ ਮੋਦੀ ਆਇਆ ਬਠਿੰਡੇ, ਸਿਕੰਦਰ ਮਲੂਕੇ ਨੇ ਪੁਲਿਸ ਮੁਲਾਜ਼ਮ ਨੂੰ ਗਾਲ ਕੱਢੀ ਪੈਣ, ਕੀ ਕਿਹਾ ਸੀ ਉਹਨੇ ਪੁਲਿਸ ਮੁਲਾਜ਼ਮ ਨੂੰ? ਸਰ ਪ੍ਰੋਟੋਕੋਲ ਹੈ, Z+ ਸਿਕਿਉਰਟੀ ਹੈ, ਇੱਥੇ ਮੰਤਰੀਆਂ ਦੀਆਂ ਗੱਡੀਆਂ ਖੜ੍ਹਦੀਆਂ ਨੇ, ਆਹ ਮੰਤਰੀਆਂ ਨੇ ਖੜ੍ਹੀਆਂ ਨੇ, ਤੁਸੀਂ ਇੱਥੇ ਖੜਾ ਦਿਓ। ਉੱਤਰ ਕਿਹਾ ਕਹਿੰਦੇ ਮੈਂ ਤੇਰੇ ਥੱਪੜ ਮਾਰੂੰਗਾ, ਉਹਨੂੰ ਗਾਲ ਕੱਢੀ। ਵੀਰੋ ਇਹ ਪੁਲਿਸ ਵਾਲੇ ਵੀ ਆਪਣੇ ਚਾਚੇ ਤਾਏ ਨੇ, ਆਪਣੇ ਪੁੱਤ ਭਤੀਜੇ ਨੇ, ਆਪਣੀ ਧੀਆਂ ਭੈਣਾਂ ਨੇ, ਰਿਸਪੈਕਟ ਕਰੋ ਯਾਰ, ਜੇ ਰਿਸਪੈਕਟ ਕਰੋਗੇ ਤਾਂ ਰਿਸਪੈਕਟ ਮਿਲੂਗੀ, ਇਹਨਾਂ ਇਹ ਬਗਾਨੇ ਥੋੜ੍ਹੀ ਨੇ। ਅਤੇ ਜਦੋਂ ਪੁਲਿਸ ਵਾਲੇ ਇਕੱਠੇ ਹੋ ਗਏ ਰਹੇ ਤੋਂ ਬਾਅਦ ਉਹਨੇ ਮਲੂਕਾ ਘੇਰ ਲਿਆ, ਉਹ ਕਹਿੰਦੇ ਐਂ ਕਰੋ ਜੀ ਹੁਣ ਗਾਲ ਕੱਢ ਕੇ ਦਿਖਾਓ, ਫਿਰ ਕਿਵੇਂ ਕਰਦੇ ਸੀ ਮਲੂਕਾ? ਨਹੀਂ ਨਹੀਂ ਗੱਲ ਕਰ ਲੈਂਦੇ, ਗੱਲ ਕਰ ਲੈਂਦੇ। ਮੈਂ MP ਹਾਂ, MP ਦਾ ਪ੍ਰੋਟੋਕੋਲ ਹੈ, ਮੈਨੂੰ ਵੀ ਸਲੂਟ ਮਾਰਦੇ ਨੇ ਮੁਲਾਜ਼ਮ, ਇੱਕ ਵੀ ਸਲੂਟ ਇਹੋ ਜਿਹਾ ਜਿਹਦਾ ਮੈਂ ਜਵਾਬ ਨਾ ਦਿੰਦਾ ਹੋਵਾਂ, ਮੈਂ ਵੀ ਬਰਾਬਰ ਸਲੂਟ ਮਾਰ ਕੇ ਥੈਂਕ ਯੂ ਕਰਦਾ ਹਾਂ। ਉਹਨਾਂ ਦੀ ਇੱਜ਼ਤ ਵੱਧਦੀ ਹੈ, ਮਾਣ ਵੱਧਦਾ, ਇਹ ਦੇਖਦੇ ਵੀ ਨਹੀਂ ਉਹਨਾਂ ਵੱਲ, ਉਹ ਸਲੂਟ ਕਰੇ ਖੜੇ ਰਹਿੰਦੇ ਨੇ, ਐਂ ਲੰਘ ਜਾਂਦੇ ਜਿਵੇਂ ਇਹ ਉਹ ਗੁਲਾਮ ਹੋਣ। ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਪੁਲਿਸ ਰਿਫੋਰਮ ਵੀ ਲੈ ਕੇ ਆਵਾਂਗੇ, 8 ਤੋਂ 10 ਘੰਟੇ ਡਿਊਟੀ ਕਰਾਂਗੇ ਇਹਨਾਂ ਦੀ, ਹਫ਼ਤੇ 'ਚ ਇੱਕ ਛੁੱਟੀ, ਜੇ ਵੱਧ ਵੱਧ ਡਿਊਟੀ ਕਰਨੀ ਪੈ ਜਾਵੇ ਉਹ ਬਾਹਰਲੇ ਮੁਲਕਾਂ ਨੂੰ ਓਵਰ ਟਾਈਮ ਦੇ ਅਲੱਗ ਪੈਸੇ, ਬੱਚਿਆਂ ਦੇ ਵਾਡੇ ਵਾਲਿਆਂ ਛੁੱਟੀ, ਮੈਰਿਜ ਯੂਨੀਵਰਸਿਟੀ 'ਚ ਹੁਣ ਚੋਰੀਓ ਮਨਾਉਂਦੇ ਵਾਡੇ, ਕਿਸੇ ਨਾਲ ਡਿਊਟੀ ਬਦਲਾ ਕੇ ਜਾਂਦੇ ਆ। ਬਠਿੰਡਾ ਪੁਲਿਸ ਤਾਂ ਬਹੁਤ ਦੁਖੀ ਹੈ,
ਔਰ ਮੇਰੇ ਕੋਲ ਰੋਜ਼ ਪਿੱਟਦੇ ਨੇ ਬਾਈ ਹੋਏ ਛੇਤੀ ਆ ਜਾਓ ਯਾਰ ਬਚਾ ਲਓ ਇਹਨਾਂ ਨੂੰ ਮੈਂ ਕਿਹਾ ਕੀ ਹੋ ਗਿਆ ਕਹਿੰਦੇ ਤੜਕੀ ਸੜਕ ਤੇ ਖੜਾਉਂਦੇ ਨੇ ਕਹਿੰਦੇ ਬਾਪੂ ਦੇ ਲੰਘਣੇ ਬਾਪੂ ਲੰਘੇ ਕਹਿੰਦੇ ਚੱਲੀਏ ਕਹਿੰਦੇ ਨਹੀਂ ਨਹੀਂ ਖੜ ਜਾਓ ਮੁੰਡਾ ਆਊ ਅਸੀਂ ਕਹਿੰਦੇ ਚੱਲ ਦੋਨੇ ਲੰਘ ਕਹਿੰਦੇ ਨਹੀਂ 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 ਨੂੰਹ ਚੱਲੀ ਹੋਈ ਹੈ ਅਸੀਂ ਕਹਿੰਦੇ ਚੱਲ ਤਿੰਨੇ ਕਹੇ ਚਾਹ ਪੀ ਲਈਏ ਨਾ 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 ਪ੍ਰਾਹੁਣਾ ਚੱਲ ਪਿਆ ਕਹਿੰਦੇ ਚੱਲ ਹੁਣ ਠੀਕ ਹੈ ਕਹਿੰਦੇ ਨਹੀਂ ਨਹੀਂ ਮਜੀਠ ਯਾਰ ਹੈ ਇਹਨਾਂ ਨੂੰ ਬਾਪੂ ਵਾਪਸ ਆ ਜਾਂਦਾ ਸਾਡੀਆਂ ਦਾੜੀਆਂ ਚਿੱਟੀਆਂ ਹੋ ਜਾਣਗੀਆਂ ਇਸੇ ਸੜਕ ਤੇ ਜਿਹੜੇ ਕੰਮ ਵਾਸਤੇ ਭਰਤੀ ਹੋਈ ਸੀ ਉਹ ਕਰਾਉਂਦੇ ਨੀ ਥਾਣੇ ਖਾਲੀ ਪਿਆ ਇਹਨਾਂ ਨੇ ਕੋਠੀਆਂ ਮੂਹਰੇ ਤੰਬੂ ਲਵਾ ਕੇ ਬਿਠਾ ਰੱਖੇ ਲੋਕ ਲੋਕ ਬਾਲੀਵਾਰ ਲੋਕਾਂ ਦੇ ਕੋਈ ਬਾਲੀਵਾਰ ਸੀ ਕਿਸਮਤ ਤੋਂ ਛੱਡੇ ਗਈ ਹੁਣ ਜਿਹੜੇ ਜਦੋਂ ਅਕਾਲੀ ਦਲ ਦਾ ਇੱਥੇ ਆਇਆ ਅੱਛਾ ਅਸੀਂ ਚਾਰ ਪੰਜ ਲੀਡਰ ਖੜਤੇ ਕਰਪਸ਼ਨ ਦੇ ਇਲਜ਼ਾਮ ਸੀ ਟਿਕਟਾਂ ਟੁਕਟਾਂ ਦੇ ਮਾਮਲੇ 'ਚ ਪੈਸੇ ਲੈਣ ਦੇ ਸਬੂਤ ਆ ਗਏ ਸੀ ਆਮ ਆਦਮੀ ਪਾਰਟੀ 0% ਟੋਲਰੈਂਸ ਹੈ ਕਰਪਸ਼ਨ ਦੇ ਮਾਮਲੇ 'ਚ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਨੇ ਕਿ ਜੇ ਮੇਰਾ ਬੇਟਾ ਵੀ ਕਰਪਸ਼ਨ 'ਚ ਫੜਿਆ ਜਾਊਗਾ ਮੈਂ ਉਹਨੂੰ ਵੀ ਜੇਲ੍ਹ ਭੇਜੂਗਾ ਕੋਈ ਕੋਈ ਉਹਦੇ ਨਾਲ ਪੱਖਪਾਤ ਨਹੀਂ ਹੋਊਗਾ ਅਸੀਂ ਕਰਤੇ ਚਾਰ ਪੰਜ ਲਾਗੇ ਪੀਟੀ ਸੀ ਝਾੜੂ ਕਿਲ ਕਿਲ ਹੋ ਚੁੱਕਿਆ ਹੈ ਆਓ ਕੈਪਟਨ ਸਾਹਿਬ ਤੁਸੀਂ ਝਾੜੂ ਕਿਲ ਹੋ ਗਿਆ ਹੈ ਕੈਪਟਨ ਸਾਹਿਬ ਹਾਂਜੀ ਕੈਪਟਨ ਸਾਹਿਬ ਨੇ ਕਿਹਾ ਹੈ ਝਾੜੂ ਕਿਲ ਕਿਲ ਹੋ ਗਿਆ ਹੈ ਬਲ ਸਾਹਿਬ ਨੇ ਕਿਹਾ ਕਿ ਝਾੜੂ ਖੇਲ ਗਿਆ ਹੈ ਝਾੜੂ ਕਿਲ ਕਿਲ ਹੋ ਗਿਆ ਜੇ ਕੋਈ ਉਹਨਾਂ ਦਾ ਚਮਚਾ ਇੱਥੇ ਆਇਆ ਹੈ ਕਿਰਪਾ ਕਰਕੇ ਦੱਸ ਦੇ ਕਿ ਮੁੱਲਾ ਪ੍ਰਵੀਰ ਦਾ ਸੁਭਾਗ ਮਨਾਇਆ ਸੀ ਆਹ ਕਹਿੰਦਾ ਸੀ ਬਾਦਲ ਸਾਹਿਬ ਅਤੇ ਕੈਪਟਨ ਸਾਹਿਬ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਬਾਦਲ ਸਾਹਿਬ ਤੱਕੜੀ ਦੀ ਇੱਕਰ ਅਸੀਂ ਖੋਲਦੀ ਤੋਲਣ ਜੋਗੀ ਇਹਨਾਂ ਦੀ ਹੋ ਰਹੀ ਹੈ ਜੇ ਹੋ ਜਾਂਦੀ ਹੈ ਕੈਪਟਨ ਸਾਹਿਬ ਪੰਜੇ ਦੀਆਂ ਦੋ ਆਹ ਪੰਜ ਹੈ ਪੰਜੇ 'ਚ ਦੋ ਉਂਗਲਾਂ ਕੱਢ ਦੀਆਂ ਨੇ ਆਹ ਰਹਿੰਦਾ ਲੈ ਕੀ ਹੈ ਇਹ ਕੁਛ ਨਹੀਂ ਹੈਗਾ ਫਿਰ ਝਾੜੂ ਕੇ ਚਾਰ ਪੰਜ ਤੀਲੇ ਨਿਕਲ ਵੀ ਜਾਣ ਉਹ ਸਫਾਈ ਕਰਦਾ ਰਹਿੰਦਾ ਜੇ ਕੋਈ ਗੱਲ ਗੱਲ ਦਾ ਕਿਆ ਹੋਇਆ ਉਹ ਕੰਨਾਂ ਚੁੰਗਲਾ ਪਾ ਲਏ ਜਾਂ ਇੱਧਰ ਉੱਧਰ ਹੋ ਜਾਏ ਮੈਂ ਕਿਕਲੀ ਸੁਣਾਉਣ ਲੱਗਿਆ ਕੀ ਕਹਿੰਦੀ ਹੈ ਹਰਸਿਮਰਤ ਕੌਰ ਕਿ ਕਿਕਲੀ ਕਲੀਰ ਦੀ ਗੱਪ ਸੁਖਵੀਰ ਦੀ ਚਿੱਟਾ ਮੇਰੇ ਭਾਈ ਦਾ ਬਾਰਡਰ ਤੋਂ ਮੰਗਾਈ ਦਾ ਖੁੱਲਾ ਵਰਤਾਈ ਦਾ ਦੱਸੋ ਕਿੰਨਾ ਚਾਹੀਦਾ ਮੰਗੇ ਕੋਈ ਨੌਕਰੀ ਡਾਂਗਾ ਨਾ ਕਟਾਈ ਦਾ ਚਿੱਟਾ ਗਲੀ ਗਲੀ ਹੈ ਕਿਉਂਕਿ ਸਰਕਾਰ ਨਾਲ ਰਲੀ ਹੈ ਚਿੱਟਾ ਸਾਡਾ ਲਹੂ ਵੇ ਮੈਂ ਬਾਦਲਾਂ ਦੀ ਬਹੂ ਵੇ ਦੋਨੇ ਤੋਂ ਪਤਾ ਕਿਦੋਂ ਨਾਰੇ ਲਾ ਦਿਓ ਲੱਗ ਜਾਏ ਪਤਾ ਚੰਡੀਗੜ੍ਹ ਬੈਠੇ ਨੂੰ ਕਿ ਜਿਹੜੀ ਕ੍ਰਾਂਤੀ ਪਿੰਡਾਂ 'ਚੋਂ ਖੜੀ ਇਹਨੂੰ ਇਹਨੂੰ ਕੋਈ ਮਾਈ ਦਾ ਲਾ ਨਹੀਂ ਰੋਕ ਸਕਦਾ ਦੋਨੇ ਤੋਂ ਪੁੱਛਾ ਕੇ ਇਨਕਲਾਬ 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 ਹਲੇ ਸੋਨਹਾ ਹਲੇ ਜਾਇਓ ਰਾਮ ਨਾਲ ਜਾਇਓ ਲਵ ਯੂ ਆਲ ਸਤਿ ਸ਼੍ਰੀ ਅਕਾਲ ਗੋਪੀ ਜੀ ਗੁਰਪ੍ਰੀਤ ਗੋਪੀ ਜੀ ਸਾਡੇ ਬੜੇ ਪੁਰਾਣੇ ਵਾਲੰਟੀਅਰ ਸਾਡੇ ਸਾਥੀ ਆ ਉਹ ਤੁਹਾਡਾ ਦੋ ਮਿੰਟ ਦੇਣਗੇ ਪਿੰਡ ਬੋਲਾਪੁਰ ਗਰੀਬਦਾਸ ਅਤੇ ਬੰਨੇ ਚੰਨੇ ਤੇ ਆਏ ਹੋਏ ਸਾਰੇ ਸਾਥੀਓ ਥੋੜਾ ਬਹੁਤ ਬਹੁਤ ਧੰਨਵਾਦ ਭਾਈ ਤੁਸੀਂ ਇੱਥੇ ਮੋਲਾਪੁਰ ਗਰੀਬਦਾਸ ਆ ਕੇ ਇੱਕ ਮਹਾਨ ਇਨਕਲਾਬੀ ਰੈਲੀ ਵਿੱਚ ਹਿੱਸਾ ਲਿਆ ਅਤੇ ਮੈਂ ਸੇਠ ਗੁਰਸ਼ਨ ਜੰਟੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਜ਼ਮੀਨ ਦਿੱਤੀ ਫ੍ਰੀ ਆਫ ਕੋਸਟ ਜੀ ਅਤੇ ਮੈਂ ਸੰਧੂ ਜੀ ਜਿਨ੍ਹਾਂ ਨੇ ਸਾਨੂੰ ਇੱਥੇ ਰੈਲੀ ਕਰਨ ਦਾ ਇੱਕ ਬਹੁਤ ਬੜਾ ਰੈਲੀ ਔਰਗਨਾਈਜ ਕਰਨ ਦਾ ਇੱਕ ਸਾਨੂੰ ਮਾਣ ਬਖਸ਼ਿਆ ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰ ਗੁਜ਼ਾਰ ਹਾਂ ਜੀ ਅਤੇ ਭਾਈ ਸਾਰਿਆਂ ਨੇ ਸਤਾਰਾਂ ਨੂੰ ਖਰੜ ਸਵੇਰੇ 11 ਵਜੇ 17 ਤਰੀਕ ਨੂੰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਖਰੜ ਵਿਖੇ ਪਹੁੰਚ ਰਹੇ ਨੇ ਦਾਣਾ ਮੰਡੀ ਖਰੜ ਵਿਖੇ ਪਹੁੰਚ ਰਹੇ ਨੇ ਭਾਈ ਸਾਰਿਆਂ ਨੇ ਉੱਥੇ ਜਿੱਕਣ ਅੱਜ ਇੱਥੇ ਹੁਮ ਹੁਮਾ ਕੇ ਪਹੁੰਚੇ ਉੱਥੇ ਵੀ ਸਾਰਿਆਂ ਨੇ ਇਸੇ ਤਰੀਕੇ ਨਾਲ ਪਹੁੰਚਣਾ ਹੈ ਜੀ ਅਤੇ ਹੁਣ ਭਾਈ ਸਾਰੇ ਆਰਾਮ ਨਾਲ ਜਾਇਓ ਸਾਨੂੰ ਥੋੜ੍ਹਾ ਫਿਕਰ ਰਹੂਗਾ ਕੋਈ ਕਾਹਲੀ ਨਾ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜੀ ਕਿਸੇ ਦੀ ਚਾਬੀ ਗਿਰ ਗਈ ਆ ਜਿਹਦੀ ਵੀ ਅੱਛਾ ਜਿਹਦੀ ਵੀ ਚਾਬੀ ਹੋਈ ਸਟੇਜ ਤੇ ਆ ਕੇ ਲੈ ਲਿਓ ਇੱਕ ਗੱਡੀ ਖੜੀ ਹੈ ਜੋ ਕਿ ਜਿਹਦੇ ਟੈਂਪੂ ਲੱਗਿਆ ਹੋਣਾ ਹੈ ਉਹਦੇ ਸਾਉਣ ਲੱਗੇ ਹੋਏ ਨੇ ਰਸਤੇ ਦੇ ਵਿੱਚ ਜੋ ਗੱਡੀ ਦੇ ਸਾਉਣ ਲੱਗਿਆ ਹੈ ਬੋਲਣੇ ਵਾਸਤੇ ਉਹ ਰਸਤੇ 'ਚ ਖੜੀ ਹੈ ਗੱਡੀਆਂ ਨੂੰ ਦਿੱਕਤ ਆਉਂਦੀ ਹੈ ਵੀਰ ਨੂੰ ਬੇਨਤੀ ਹੈ ਕਿ ਸਾਈਡ 'ਤੇ ਕੀਤੀ ਜਾਵੇ ਫੋਨ ਮੇ ਦੇਖ ਲਾ ਆਪਣੇ